ਸਰਪੰਚ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਸੀ, ਥੋੜਾ ਆਉਂਗੇ ਜੀ? ਚੱਲ ਵੜਦਾ ਜੀ। ਹਾਂਜੀ ਚਲੋ। ਹਾਂਜੀ ਦੱਸੋ, ਥੋੜ੍ਹਾ ਹੌਸਲਾ ਰੱਖੋ ਸਰਪੰਚ ਸਾਹਿਬ। ਗੱਲ ਹੀ ਜਦੋਂ ਮੈਨੂੰ ਪਤਾ ਗਲਤ ਹੋ ਗਿਆ, ਥੋੜ੍ਹਾ ਹੌਸਲਾ ਕਰਦਾ ਰਹੂਗਾ। ਜਿਹੜਾ ਬੰਦਾ ਹੌਸਲਾ ਦੇਣ ਵਾਲਾ ਸੀ ਉਹੀ ਜਦੋਂ ਸੱਤ ਛੱਡ ਜੇ ਨਾ, ਫਿਰ ਮਗਰੋਂ ਕਾਹਦੇ ਹੌਸਲੇ ਰਹਿ ਜਾਂਦੇ ਆ। ਇਸ ਗੱਲ ਦਾ ਮੈਨੂੰ ਬਹੁਤ ਦੁੱਖ ਸਰਪੰਚ ਸਾਹਿਬ। ਦੇਖੋ ਹੁਣ ਜਿਹੜੀ ਸਾਡੀ ਇੰਕੁਆਇਰੀ, ਦੇਖੋ ਸਾਨੂੰ ਤਾਂ ਕਰਨੀ ਪੈਣੀ। ਮੈਂ ਤੁਹਾਡਾ ਥੋੜ੍ਹੀ ਜਿਹੀ ਪੁੱਛਤਾਛ ਕਰਨੀ ਚਾਹੁੰਦਾਗਾ, ਵੀ ਮੈਨੂੰ ਦੱਸ ਦਿਓ। ਪੁੱਛੋ ਜੀ, ਕੀ ਪੁੱਛਣਾ? ਦੱਸ ਦਿੰਦੇ ਤੁਹਾਨੂੰ। ਤੁਹਾਡੀ ਪਤਨੀ ਦੇ ਕਾਤਲ ਦਾ ਕੁਝ ਸ਼ੱਕ ਹੈ ਮਾੜਾ ਮੋਟਾ? ਤੁਸੀਂ ਨਾ ਦੁਸ਼ਮਣੀ ਨਿੱਜੀ ਦੁਸ਼ਮਣੀ ਹੋਵੇ। ਦੁਸ਼ਮਣੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪਿੰਡ 'ਚ ਪੰਚ ਦੀ ਹੈ, ਮਾੜਾ ਕੰਮ ਆਪਦੇ ਜਾਣੇ ਤੱਕ ਕਰਿਆ ਨਹੀਂ, ਦੂਜੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ। ਨਹੀਂ ਜਦੋਂ ਆਪਾਂ ਕੋਈ ਫੈਸਲਾ ਕਰਾਉਂਦੇ ਹਾਂ ਪਾਸੇ, ਤੁਹਾਨੂੰ ਪਤਾ ਹੀ ਹੈ ਗਲਤ ਹੋਣੀ ਹੋਣਾ ਹੁੰਦਾ। ਉਹ ਤਾਂ ਹੈ, ਕੋਈ ਸ਼ੱਕ ਸੁਭਾਅ ਹੋਵੇ ਕਿਸੇ ਦੇ, ਨਹੀਂ ਆਪਾਂ ਨੂੰ ਕਿਸੇ ਦਾ ਕੋਈ ਸ਼ੱਕ ਨਹੀਂ, ਬਿਨਾਂ ਗੱਲਬਾਤ ਤਾਂ ਗੱਲ ਕਹੀ ਵੀ ਨਹੀਂ। ਉਹ ਤਾਂ ਹੈ ਜੀ, ਜਿਹਦਾ ਹੁਣ ਤੁਸੀਂ ਜ਼ਿਆਦਾ ਉਹ ਕਰਦੇ, ਤੁਸੀਂ ਕਰਦਾ ਕੋਈ ਗੱਲ ਨਹੀਂ ਸਰਪੰਚ, ਤੁਸੀਂ ਬੇਫਿਕਰ ਰਹੋ, ਸਾਨੂੰ ਜਿੰਨੇ ਵੀ ਸਬੂਤ ਮਿਲ ਜਾਏਗੇ ਅਸੀਂ ਦੇਖ ਕੇ ਇੰਕੁਆਇਰੀ ਕਰਾਂਗੇ। ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ ਜੀ। ਹਾਂਜੀ ਇੱਕ ਸਰਪੰਚ ਦੇ ਘਰ ਵਾਲੇ। ਹਾਂ ਉਹ ਤਾਂ ਹੈ ਜੀ, ਕੋਈ ਗੱਲ ਨਹੀਂ, ਦਿੱਕਤ ਨਾ ਮੰਨੋ। ਇਹ ਤਾਂ ਬੱਸਾਂ ਸਮਝ ਲਓ ਗੋਲੀ ਮੇਰੇ ਵਾਸਤੇ ਬਣੀ ਸੀਗੀ। ਹਾਂਜੀ ਇਹ ਤਾਂ ਇੱਕ ਕਹਿੰਦੇ ਹੁੰਦੇ ਆ ਦੀਨ ਦਿਨ ਲਾਲਾ ਵੀ ਮਰਨਾ ਉਹਨੇ ਸੀਗਾ, ਤਾਂ ਕੁਦਰਤੀ ਮੂਹਰੇ ਇੱਟ ਆ ਗਈ, ਮੈਂ ਨੀਵਾਂ ਹੋਇਆ ਗੋਲੀ ਜਾ ਕੇ ਉਹਦੇ ਵੱਜੀ। ਨਹੀਂ ਮਰਨਾ ਨਿਸ਼ਾਨਾ ਤਾਂ ਮੈਂ ਹੀ ਸੀਗਾ। ਹਾਂਜੀ ਇਹ ਤਾਂ ਹੈ ਜੀ, ਚਲੋ ਜਿਵੇਂ ਵੀ ਹੁੰਦਾ ਜੀ ਸਾਨੂੰ ਪਤਾ ਲੱਗਦਾ, ਠੀਕ ਆ, ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ। ਫੋਮ ਨਹੀਂ ਕਰਨਾ ਜੀ, ਕੁਛ ਨਾ ਕੁਛ ਕਰੋ ਤੁਸੀਂ। ਹਾਂਜੀ ਹਾਂ, ਕੋਈ ਤੁਸੀਂ ਦਿੱਕਤ ਨਾ ਮੰਨੋ, ਸਾਡੇ ਵੱਲੋਂ ਪੂਰੀ ਅਸੀਂ ਪੂਰੀ ਬਾਹ ਲਾ ਦਾਂਗੇ ਜੀ ਹੁਣ। ਚਲੋ ਹਾਂ, ਦੇਖਦੇ ਹਾਂ ਇੱਕ ਦੋ ਦਿਨ ਤੁਹਾਨੂੰ ਦਿੰਦੇ ਹਾਂ, ਪਤਾ ਲੱਗ ਜਾਊ ਕੀ ਕਰਦੇ ਤੁਸੀਂ। ਹਾਂਜੀ ਹਾਂ, ਜੇ ਫਿਰ ਬਾਅਦ 'ਚ ਭਾਈ ਜਿਵੇਂ ਹੋਇਆ ਮੈਂ ਕਰ ਲੂੰਗਾ, ਪਹਿਲ ਛੋਟੀ ਆ। ਠੀਕ ਹੈ ਜੀ, ਠੀਕ ਹੈ ਨਾ? ਹਾਂਜੀ ਹਾਂ, ਚਲੋ ਠੀਕ ਹੈ ਜੀ। ਚਲੋ ਠੀਕ ਹੈ ਸਰਪੰਚ ਸਾਹਿਬ, ਠੀਕ, ਮੈਂ ਚੱਲਦਾ। ਠੀਕ ਹੈ ਜੀ। ਪ੍ਰਧਾਨ ਜੀ, ਇਹ ਪ੍ਰਧਾਨ ਜੀ ਆਇਆ, ਓਏ ਆਇਆ ਆਇਆ ਪ੍ਰਧਾਨ ਜੀ, ਮੇਰੀ ਗੱਲ ਤਾਂ ਸੁਣ ਲਓ। ਬੈਠਣ ਦਾ ਸਮਾਂ ਨੀ, ਮੈਂ ਸੁਣਿਆ ਨੀ ਸਰਪੰਚ ਨੇ ਮਾਰਤੀ। ਕੀ? ਸਰਪੰਚ ਨੇ ਕਿਸੇ ਨੇ ਮਾਰਤੀ, ਫਾਇਰ ਵੱਜਿਆ ਤੇ ਗੋਲੀਆਂ ਚਲਾਤੀਆਂ ਉਹਦੇ ਤੇ। ਕਿਹਨੇ ਚਲਾਤੀਆਂ? ਇਹ ਨੀ ਪਤਾ ਕਿਹਨੇ ਚਲਾਤੀਆਂ, ਮੈਂ ਕਿਹਾ ਬੱਦਲ ਭਾਈ ਆਪਣੇ ਤੇ ਨਾ ਹਜੇ ਕਿੱਥੇ ਆਪਾਂ ਤੇ। ਓਏ ਆਪਾਂ ਕੰਮ ਹੀ ਨਹੀਂ ਕੀਤੇ ਹੋ ਰਹੇ, ਜੇ ਮਾਰਨਾ ਮੈਂ ਸਰਪੰਚ ਨੂੰ ਮਾਰੂ, ਸਰਪੰਚ ਨੂੰ ਕਿਉਂ ਮਾਰੂ ਮੈਂ? ਗੱਲ ਤਾਂ ਇਹੀ ਹੈ ਵੀ ਖੁੰਦਕ ਹੋਰ ਹੀ ਕੌਣ ਕੱਢ ਗਿਆ ਕਿਤੇ, ਹਜੇ ਆਪਾਂ ਤਾਂ ਕੁਛ ਕਰਿਆ ਧਰਿਆ ਵੀ ਨਹੀਂ ਤੇ ਕੰਮ ਹੋਰ ਹੀ ਉਲਟ ਹੋ ਗਿਆ। ਕੱਲ ਪਰਸੋਂ ਮੇਰੀ ਸਰਪੰਚ ਨਾਲ ਤੂੰ ਤੂੰ ਮੈਂ ਬਹੁਤ ਹੋਈ ਸੀ, ਕਿਤੇ ਪੰਗਾ ਨਾ ਪਜੇ ਸਰ ਪ੍ਰਧਾਨ ਜੀ, ਹੁਣ ਸੋਚਣਾ ਪਊ ਆਪਾਂ ਨੂੰ। ਉਹ ਸੋਚਣਾ ਕਾਹਦਾ ਪਊ, ਜੇ ਤੂੰ ਕੁਛ ਕੀਤੇ ਹੀ ਤੇ ਡਰਦਾ ਕਿਉਂ? ਨਹੀਂ ਮੈਂ ਤਾਂ ਨਹੀਂ ਕੁਛ ਕੀਤਾ ਤੇ ਫੇਰ? ਪਰ ਮੈਨੂੰ ਡਰ ਲੱਗਣ ਲੱਗ ਗਿਆ ਜੀ। ਉਹ ਯਾਰ ਮੇਰੇ ਹੁੰਦੇ ਕਿਉਂ ਡਰਦਾ, ਜੇ ਆਪਾਂ ਕੁਛ ਕੀਤੇ ਹੀ ਨਹੀਂ, ਤੂੰ ਹੁਣ ਪਜਾਮਾ ਗਿੱਲਾ ਕਰ ਲਈ ਬਿਨਾਂ ਗੱਲ ਤੋਂ, ਉਹ ਡਰਨਾ ਤੇ ਨਾਲੇ ਮੈਨੂੰ ਪਤਾ ਹੀ ਆ ਸਰਪੰਚ ਹਰ ਕਿਸੇ ਨਾਲ ਪੰਗਾ ਲੈਂਦਾ ਹੀ ਰਹਿੰਦਾ, ਇਹਦੇ ਕਿਹੜਾ ਇੱਕ ਅੱਧਾ ਦੁਸ਼ਮਣ ਆ, ਬਥੇਰੇ ਦੁਸ਼ਮਣ ਆ, ਉਹ ਬਹੁਤ ਪਾਲੀ ਬੈਠਾ ਦੁਸ਼ਮਣ ਇਹ। ਅੱਛਾ, ਮੈਨੂੰ ਤਾਂ ਇਹ ਲੱਗਦਾ ਸੀ ਵੀ ਪਰਸੋਂ ਅਸੀਂ ਬਾਵਾ ਤੂੰ ਤੂੰ ਮੈਂ ਹੋ ਗਈ ਸੀ ਸਾਡੀ। ਸਰਪੰਚ ਆ ਕਿਵੇਂ ਆ? ਮੈਂ ਠੀਕ ਆ ਬਿਕਰ, ਵਧੀਆ। ਠੀਕ ਆ ਵਧੀਆ, ਠੀਕ ਆ ਠੀਕ ਆ। ਕਿਵੇਂ ਤੇਰਾ ਸੁਨੇਹਾ ਗਿਆ ਸੀ ਮੇਰੇ ਕੋਲ, ਕੀ ਗੱਲ ਬਾਤ ਹੈ? ਸਾਈਡ ਤੇ ਹੋ ਕੇ ਗੱਲ ਕਰਦੇ ਆ। ਸਾਈਡ ਤੇ ਗੱਲ ਕਰਦੇ ਆ, ਖੈਰ ਤਾਂ ਹੈ।
ਉਹ ਖੈਰ ਆ 100 ਪਾੜ ਤੇ ਗੱਲ ਹੁੰਦੀ ਹੈ। ਮੈਨੂੰ ਐਸੀ ਤੇਰੇ ਕੋਲ ਟਾਈਮ ਹੈ ਫਿਰ ਘਰੇ ਬਗ ਚੱਲਦੇ। ਨਾ ਨਾ ਘਰੇ ਕਿੱਥੇ, ਮੈਂ ਤਾਂ ਜਾਂਦਾ ਸੀਗਾ ਰਾਮਪੁਰੇ ਨੂੰ ਜਾਣਾ ਮੈਂ। ਮੈਂ ਤੈਨੂੰ ਐਂ ਕਹਿੰਦਾ ਸੀਗਾ ਦੇਖ ਤੂੰ ਰਹਿੰਦਾ 24 ਘੰਟੇ ਚੰਨੀ ਨਾਲ, ਤੂੰ ਤੈਨੂੰ ਤਾਂ ਐਂ ਲੱਗੂਗਾ ਖਾਣੀ ਮੈਨੂੰ ਰੋਕਦਾ, ਮੈਂ ਤੈਨੂੰ ਰੋਕਦਾ ਨੀ ਦੇਖਾ। ਤੇਰੀ ਕੁੜੀ ਵਿਆਹੁਣ ਵਾਲੀ ਹੈ, ਤੂੰ ਸਮਝਦਾਰ ਬੰਦਾ ਗਾ, ਮੈਂ ਤਾਂ ਤੈਨੂੰ ਐਂ ਕਹਿੰਦਾ ਤੂੰ ਕੀ ਲੈਣਾ ਇਹਨਾਂ ਸਰਪੰਚੀਆਂ ਸਰਪੰਚੀਆਂ ਤੋਂ ਵੀ ਤੂੰ ਆ ਦੇ ਘਰ, ਘਰ ਮੈਨੂੰ ਧਿਆਨ ਕੰਮ ਧਿਆਨ ਦੇ। ਸਰਪੰਚ ਤੂੰ ਮੇਰਾ ਕੋਈ ਫਿਕਰ ਕਰਦਾ ਜਾਂ ਮੇਰੀ ਧੀ ਦਾ ਕੋਈ ਫਿਕਰ ਕਰਦਾ? ਜੇ ਮੈਂ ਧੀ ਜੰਮੀ ਆ ਤਾਂ ਮੈਂ ਆਪੇ ਉਹਦਾ ਵਿਆਹ ਕਰੂੰਗਾ, ਤੂੰ ਕੋਈ ਫਿਕਰ ਕਰਦਾ ਇਸ ਗੱਲ ਦਾ? ਫਿਕਰ ਵਾਲੀ ਗੱਲ ਨੀ ਹੁੰਦੀ, ਮੈਂ ਤੈਨੂੰ ਇਹ ਨੀ ਕਹਿੰਦਾ, ਸਭ ਦਾ ਹੱਕ ਹੁੰਦਾ ਸਰਪੰਚ ਉੱਠਣਾ, ਤੇਰਾ ਵੀ ਹੱਕ ਬਣਦਾ। ਫਿਰ ਮੈਂ ਤੈਨੂੰ ਇਹ ਨੀ ਗੱਲ ਕਹਿੰਦਾ, ਮੈਂ ਤੈਨੂੰ ਇਹ ਗੱਲ ਕਹਿੰਦਾ ਜਿਹੜੇ ਬੰਦੇ ਨਾਲ ਤੂੰ ਰਹਿੰਦਾ ਗਾ ਹਾਂ ਉਹ ਬੰਦਾ ਹੈਗਾ ਹੋਰ ਹਿਸਾਬ ਦਾ, ਵੀ ਤੈਨੂੰ ਇਹ ਗੱਲਾਂ ਦਾ ਪਤਾ ਨੀਗਾ, ਸਿਆਸਤੀ ਬੰਦਾ ਵੀ ਕੱਲ ਨੂੰ ਕਿਤੇ ਕੋਈ ਹੋਰ ਗੱਲਬਾਤ ਹੋ ਜੇ ਤੇ ਮੈਂ ਤੈਨੂੰ ਤਾਂ ਸਮਝਾਉਣਾ ਚਾਹੁੰਦਾ, ਅੱਗੇ ਤੇਰੀ ਮਰਜ਼ੀ ਹੈ, ਖੜਾ ਹੁਣ ਤੇ ਗੋਲੀ ਸਰਪੰਚ ਜੀ ਬੜਾ ਖੁਸ਼ੀ ਨਾ ਹੋ ਪਰ ਮਾੜਾ ਚਕੰਨਾ ਹੋ। ਗੱਲ ਤੇਰੀ ਮੈਂ ਸਮਝ ਗਿਆ ਵੀ ਤੂੰ ਮੇਰਾ ਫਾਇਦਾ ਕਰਦਾ, ਪਰ ਨਹੀਂ ਫਾਇਦਾ ਨੀ ਕਰਦਾ, ਤੂੰ ਮੇਥੋਂ ਲਰਜੀ ਮੰਨਦਾ ਵੀ ਮੇਰੇ ਬਰਾਬਰ ਖੜਾ ਨਾ ਹੋ ਜੇ। ਰਹੀ ਗੱਲ ਚੰਨੀ ਨਾਲ, ਉਹ ਚੰਨੀ ਨਾਲ ਤਾਂ ਮੈਨੂੰ ਸਕੇ ਸਕੇਲੇ ਨੀ ਤੋੜ ਸਕਦੇ ਸਰਪੰਚਾ, ਤੂੰ ਮੈਨੂੰ ਪਾਸੇ ਕਿਵੇਂ ਕਰ ਦੇਗਾ ਚੰਨੀ ਤੋਂ? ਚੰਨੀ ਨਾਲ ਤਾਂ ਮੈਂ ਇੱਕ ਜਾੜ ਦਾ ਟੁੱਟਿਆ ਵਾ ਖਾਨਾ, ਤੂੰ ਕਹਿੰਦਾ ਉਹ ਤੋਂ ਸਾਈਡ ਤੇ ਹੋ ਜਾ। ਇੱਕ ਗੱਲ ਸੁਣ ਲਾ ਮੇਰੀ, ਮੈਨੂੰ ਪਤਾ ਸੀ ਤੂੰ ਮੇਰੀ ਗੱਲ ਦਾ ਇਹੀ ਜਵਾਬ ਦੇਗਾ, ਪਰ ਗੱਲ ਯਾਦ ਰੱਖੀ ਅੱਜ ਸਰਪੰਚ ਦੀ ਕਹੀ ਦੀ, ਇੱਕ ਦਿਨ ਪੱਟਾ ਤੇ ਹੱਥ ਮਾਰ ਮਾਰ ਹੋਏਗਾ ਵੀ ਸਰਪੰਚ ਉਹ ਤੇ ਮੈਨੂੰ ਕੀ ਕਹਿੰਦਾ ਸੀਗਾ। ਜਿੱਦੇ ਉਹ ਦਿਨ ਆਓ ਉਹਦੇ ਉਹ ਦਿਨ ਦੇਖਾਂਗੇ, ਪਰ ਅੱਜ ਦੀ ਘੜੀ ਤਾਂ ਮੈਂ ਤੇਰੇ ਬਰਾਬਰ ਖੜੂੰਗਾ ਤੇ ਤੇਰੇ ਨਾਲ ਮੁਕਾਬਲਾ ਕਰੂੰ ਮੈਂ। ਹਾਂ ਚੱਲ ਮੈਨੂੰ ਵੀ ਇਹ ਗੱਲ ਮਨਜ਼ੂਰ ਆ, ਮਨਜ਼ੂਰ ਹੈ ਤੂੰ ਤਾਂ ਖੜਨਾ ਹੀ ਖੜਨਾ, ਮੈਂ ਮੈਦਾਨ ਚ ਖੜਾਂਗਾ, ਬਸ ਅਜੇ ਵੀ ਮੈਂ ਤੈਨੂੰ ਇੱਕ ਮੌਕਾ ਦਿੰਦਾ, ਪੂਰੀ ਕਰਕੇ ਹਟੂਗਾ ਤੇ ਤੂੰ ਆਪਣੇ ਮਨ ਦੀ ਕਰ, ਐਵੇਂ ਨਾ ਚਿੰਤਾ ਕਰ ਮੇਰੀ ਤੂੰ। ਠੀਕ ਆ, ਹਾਂ ਠੀਕ ਹੈ, ਮੈਂ ਤਾਂ ਤੇਰੇ ਕੋਲ ਘਰੇ ਆਉਂਦਾ ਸੀਗਾ, ਹੁਣ ਮੈਨੂੰ ਘਰੇ ਆਉਣ ਦੀ ਕੋਈ ਲੋੜ ਨੀ। ਚੱਲ ਠੀਕ ਹੈ ਠੀਕ ਹੈ, ਮੈਂ ਸੁਨੇਹਾ ਦਿੱਤਾ ਸੀ ਮੈਨੂੰ ਪਤਾ ਲੱਗ ਗਿਆ ਸੀ, ਹੁਣ ਉਹ ਨਹੀਂ ਆਉਂਦਾ ਮੇਰੇ ਕੋਲ, ਹੁਣ ਤੈਨੂੰ ਮੈਂ ਦੱਸਦਾ ਵੀ ਹੁਣ ਮੇਰੇ ਘਰਦਿਆਂ ਕੋਲੇ ਹੋਰ ਨਾ ਵਾਧੇ ਘਾਟੇ ਗੱਲ ਕਰੀ, ਮੈਨੂੰ ਲੋੜ ਹੀ ਨਹੀਂ, ਬਸ ਚੈਨ ਮੈਨੂੰ ਮਨਜ਼ੂਰ ਹੈ, ਬਸ ਤੂੰ ਆਪਣੇ ਚੈਨ ਨੂੰ ਸਮਝ ਕੇ ਰੱਖੀ ਤੇ ਨਾਲੇ ਆਪਦੀਆਂ ਸਿਆਣਫਾਂ ਆਪਦੇ ਕੋਲੇ ਰੱਖੀ। ਠੀਕ ਹੈ ਠੀਕ ਹੈ, ਲੈ ਜੀ। ਉਹ ਨਹੀਂ ਨਹੀਂ ਐਂ ਤਾਂ ਨਹੀਂ ਕਰਦਾ ਕਿਹਾ ਸਰ, ਤੇ ਨਾਲ ਵਿੜਕ ਤੇ ਲਈ ਪਈ ਐਸੇ, ਕਿਹੜਾ ਦੁਸ਼ਮਣ ਚੰਮ ਪਿਆ? ਇਹੀ ਤਾਂ ਹੈ, ਪਤਾ ਤਾਂ ਕਰੋ ਬਾਅਦ ਦੀ ਵਾਰ ਵੀ ਸਰਪੰਚਣੀ ਕਿਹਨੇ ਸਾਂਭਤੀ। ਉਹ ਇਹਦਾ ਪਤਾ ਹੀ ਨਹੀਂ ਕੋਈ, ਹੈ ਬਣਾ ਦੋ ਨੰਬਰ ਹੀ ਹੈ, ਆਪ ਹੀ ਮਾਰਤੀ ਹੋਵੇ ਵੀ ਮੈਂ ਵਿਆਹ ਹੋਵੇ ਕਰਾ ਲੂੰਗਾ। ਅੱਛਾ ਇਹ ਵੀ ਹੋ ਸਕਦਾ? ਉਹ ਹੈ ਇਹ ਜਿਹਾ ਬੰਦਾ ਹੀ ਹੈ, ਮੈਂ ਚਲਾਕ ਹੀ ਲੱਗਦਾ ਬੰਦਾ, ਕਿਹੜਾ ਇੰਨੀ ਹਮਦਰਦੀ ਕਰਦਾ ਤੀਵੀਆਂ ਨਾਲ ਕਰਦਾ, ਸਾਰੇ ਪੰਗੇ ਕਿਹੜੇ ਪਏ ਆ ਤੇ ਨਾ ਤੀਵੀਆਂ ਨਾਲ ਹੀ ਪਏ ਆ, ਸਾਰੇ ਬਚਤ ਤੀਵੀਆਂ ਨਾਲ ਕਰਾਏ ਇਹਨੇ, ਚਾਹੇ ਬੰਦਾ ਇਹੀ ਜਿਹਾ ਹੋਊਗਾ। ਇਹੀ ਤਾਂ ਰੜਕ ਪੈਂਦੀ ਹੈ। ਆ ਦੇਖ ਪਹਿਲਾਂ ਪੰਗਾ ਪਿਆ ਮੇਰੇ ਨਾਲ, ਉਦੋਂ ਵੀ ਤੀਵੀ ਸੀ, ਉਦੋਂ ਮੇਰੇ ਨੌਕਰ ਆ, ਉਦੋਂ ਉਹਦੀ ਬਚਤ ਕਰਾਈ, ਫਿਰ ਉਹ ਨੌਕਰ ਉਹਦੀ ਦੋ ਕੁੜੀਆਂ ਸੀ ਤਾਂ ਉਹਨਾਂ ਦੀ ਬਚਤ ਕਰਾਈ, ਹੁਣ ਹੁਣ ਹਾਂ ਕੋਈ ਇਹ ਕੇਸ ਹੈ ਨੀ ਵੀ ਉਹ ਫਲਾਨਾ ਬੰਦਾ ਫਲਾਨੇ ਤੋਂ ਭਰਾ ਚੋਂ ਫੜਿਆ ਗਿਆ ਵੀ ਉਹਨੂੰ ਛਡਵਾ ਲਿਆ, ਇਹ ਬੰਦੇ ਬੁੰਦੇ ਦੀ ਸੇਵਾ ਨਹੀਂ ਕਰਦਾ, ਜਨਾਨੀਆਂ ਦੀ ਕਰਦਾ। ਉਹ ਬੰਦਾ ਦੂਜੇ ਤਰੀਕੇ ਦਾ ਨਾ, ਆ ਵੀ ਤੂੰ ਪਹਿਲਾਂ ਕਿਉਂ ਨੀ ਦੱਸਿਆ, ਮੈਨੂੰ ਕਹਿਣਾ ਸੌਖਾ ਹੋ ਜਾਂਦਾ ਵੀ ਤੇਰੇ ਵਰਗੇ ਨੀ ਅਸੀਂ ਵੀ ਤੀਵੀਆਂ ਦੀ ਹੈਲਪ ਹੀ ਕਰਾਂਗੇ, ਅਸੀਂ ਸੱਚ ਨੂੰ ਸੱਚ ਕਹਾਂਗੇ ਕਿ ਨਹੀਂ। ਓਏ ਯਾਰ ਸਾਰੀਆਂ ਗੱਲਾਂ ਦੱਸੀ ਦੇਣੀਆਂ, ਤੈਨੂੰ ਦੱਸਦਾ ਨਾ ਕੋਈ ਗੱਲਾਂ ਪਰਦੇ ਦੀਆਂ ਹੁੰਦੀਆਂ ਰੱਖਣੀਆਂ ਪੈਂਦੀਆਂ। ਸਰਪੰਚ ਅੱਗੇ ਨੂੰ ਮੈਂ ਤੇਰੇ ਨਾਲ ਬਹੁਤ ਰਹਿ ਕੇ ਖੁਸ਼ ਤਾਂ ਬਥੇਰਾ, ਪਰ ਵਿੱਚ ਵਿੱਚ ਨਾਲ ਨਾਲ ਮੈਨੂੰ ਟੈਨਸ਼ਨਾਂ ਵੀ ਜ਼ਰੂਰ ਹੋ ਜਾਂਦੀਆਂ ਵੀ ਯਾਰ ਕਿਤੇ ਟੈਨਸ਼ਨ। ਇੱਕ ਗੱਲ ਹੋਰ ਆ ਵਿਕਰਾ, ਤੇਰੇ ਘਰ ਵਾਲੀ ਆਈ ਸੀ ਮੇਰੇ ਕੋਲ ਵੀ ਸਾਡੇ ਕਹਿੰਦਾ ਸਰਪੰਚ ਉਹਨੂੰ ਵੀ ਸਰਪੰਚੀ ਦੀਆਂ ਉਹ ਨਾ ਵੋਟਾਂ ਖੜਾ ਨਾ ਕਰੀ। ਅੱਛਾ ਅੱਛਾ ਤੁਹਾਡੇ ਕੋਲੇ ਵੀ ਆ ਗਈ? ਮੇਰੇ ਘਰ ਵਾਲੀ ਕੋਲ ਆਈ ਸੀ। ਅੱਛਾ
ਵੀ ਹੋਰ ਬੰਦਾ ਖੜਾ ਕਰ ਦਿਓ, ਮੈਂ ਕੁੜੀ ਵਿਆਹਣੀ ਆ। ਮੈਂ ਕੁੜੀ ਵਿਆਹੀ ਜਾਊ ਤਾਂ ਸਰਪੰਚ ਖਰਚਾ ਤਾਂ ਮੈਂ ਸਾਰੀ ਪਾਰਟੀ ਨੀ ਕਰਨਾ, ਮੈਂ ਹਜੇ ਕਿਹੜਾ ਮੌਕਾ ਰੋ ਬਾਰ ਬਾਰ ਮਿਲਦਾ। ਫਿਰ ਮਾੜਾ ਚੂਨਾ ਦੰਬਾ ਸਮਾਰ ਕੇ ਲਾ ਦਿੰਦੇ, ਮੇਰੇ ਘਰ ਵਾਲੇ ਦਾ ਦਿਲ ਧਰਾ ਦਿੰਦੇ ਵੀ ਮੈਂ ਕੋਈ ਗਲਤ ਤਾਂ ਨੀ ਤਰਿਆ ਫਿਰਦਾ। ਮੈਂ ਹੈ ਹੀ ਨੀ ਸੀ, ਮੇਰੇ ਘਰ ਵਾਲੇ ਨੂੰ ਮਿਲ ਕੇ ਗਈ, ਉਹ ਪਤਾ ਨੀ ਕੀ ਗੱਲ ਕਹੀ, ਆਪਾਂ ਨੂੰ ਕੋਈ ਪਤਾ ਨੀ। ਲੈ ਮੈਨੂੰ ਦੱਸਿਆ ਹੀ ਨੀ ਵੀ ਮੈਂ ਉਹਨਾਂ ਕੋਈ ਚੰਨੀ ਪ੍ਰਧਾਨ ਦੇ ਕੋਲੇ ਜਾ ਕੇ ਆਈ ਆ ਜਾਂ ਘਰੇ ਜਾ ਕੇ ਆਈ ਆ, ਆਏ ਮੈਨੂੰ ਬਹੁਤ ਮਾੜੀ ਲੱਗਦੀ ਹੈ। ਇਸੇ ਕਰਕੇ ਮੈਨੂੰ ਥੋੜੀ ਜਿਹੀ ਦਿੱਕਤ ਆਉਂਦੀ ਹੈ ਵੀ ਮੈਨੂੰ ਆਸੇ ਪਾਸੇ ਤਾਂ ਬਹੁਤ ਸਪੋਰਟ ਮਿਲਦੀ ਹੈ, ਜਿਹੜੀ ਮੇਰੇ ਘਰ ਵਾਲੀ ਆ ਨਾ ਬਸ ਇਹ ਨੀ ਮੈਨੂੰ ਤੁਰਨ ਦਿੰਦੀ ਕਿਸੇ ਪਾਸੇ। ਉਹ ਬੰਦਾ ਓਨਾ ਚਿਰ ਨੀ ਜਿੱਤ ਸਕਦਾ ਜਿੰਨੇ ਦਾ ਘਰੋਂ ਸਪੋਰਟ ਨਾ ਹੋਵੇ। ਜੜ ਹੀ ਨਾ ਤਕੜੀ ਹੋਵੇ ਤੇ ਪੌਦਾ ਕੀ ਕਰੂਗਾ, ਪਹਿਲਾਂ ਆਪਦੀ ਜੜ ਤਕੜੀ ਕਰ। ਠੀਕ ਹੈ, ਹਾਂ ਫੇਰ ਹੀ ਤੂੰ ਫਲ ਦੇਣ ਲੱਗੇਗਾ, ਇੱਕ ਤਰ੍ਹਾਂ ਦਾ ਉਦਾਹਰਨ ਦਿੰਦਾ। ਸਮਝ ਗਏ ਜੀ, ਜੇ ਨੀ ਮਜ਼ਬੂਤ ਹੋਊ ਫੇਰ ਹੀ ਮਕਾਨ ਖੜਦਾ ਹੁੰਦਾ। ਤੈਨੂੰ ਘਰੋਂ ਤਾਂ ਵੋਟਾਂ ਨਹੀਂ ਪੈਣੀਆਂ, ਤੂੰ ਬਾਹਰੋਂ ਵੋਟਾਂ ਦੀ ਆਸ ਕਰੀ ਇਹਨਾਂ ਤੋਂ। ਇਹ ਵੀ ਗੱਲ ਕਹੀ ਹੈ, ਉਹ ਕਹਿੰਦੀ ਮੈਂ ਤਾਂ ਪਾਉਂਦੀ ਵੀ ਨੀ ਤੈਨੂੰ, ਉਹ ਤਾਂ ਹਟਾਉਂਦੀ ਹੈ ਸਮਕਾਂ। ਚੱਲ ਕੋਈ ਨੀ, ਹੁਣ ਤੂੰ ਸਰਪੰਚ ਨੀ ਬਾਰੇ ਤਾਂ ਪਤਾ ਕਰੋ ਜੀ ਵੀ ਕੀ ਗੱਲ ਹੈ। ਕੋਈ ਨਾ ਮੈਂ ਹੱਲ ਕਰਦਾ ਜਾ ਕੇ ਆਉਣੇ ਆ। ਪ੍ਰਧਾਨ ਜੀ ਕੇਸ ਕਾਤਲ ਹੋ ਗਿਆ ਆਪਣੇ ਸਰਪੰਚਣੀ ਦਾ, ਸੋਨੂੰ ਕੋਈ ਟੈਨਸ਼ਨ ਹੀ ਨੀ ਹੋਈ, ਮੇਰਾ ਦਿਮਾਗ ਨੀ ਟਿਕਦਾ। ਉਹ ਟੈਨਸ਼ਨ ਖੜੀ ਆ, ਉਹਦੀ ਮਰੀ ਆ ਘਰ ਵਾਲੀ, ਆਪਾਂ ਦੀ ਕਿਹੜੀ ਘਰ ਵਾਲੀ ਮਰੀ ਆ, ਕਮਾਲ ਕਰੀ ਨਾ ਇੱਕ ਦੋ ਬੰਦੇ ਮਰਦੇ ਰਹਿੰਦੇ ਡੇਲੀ, ਉਹ ਇੰਨੀ ਟੈਨਸ਼ਨ ਨੀ ਲਈ ਦੀ ਹੁੰਦੀ। ਅੱਛਾ ਜੀ, ਹਾਂ ਇੱਕ ਦੋ ਬੰਦੇ ਡੇਲੀ ਮਰਦੇ ਰਹਿੰਦੇ ਆ, ਉਹ ਇੱਕ ਦਿਨ ਆਪਾਂ ਵੀ ਮਰਨਾ। ਇਹ ਤਾਂ ਸੱਚ ਹੈ ਖੈਰ, ਪਰ ਮੈਥੋਂ ਤਾਂ ਬਰਦਾਸ਼ਤ ਨੀ ਹੋ ਰਿਹਾ, ਮੇਰੇ ਤਾਂ ਅੰਦਰਲਾ ਪਾਣੀ ਵੀ ਮੁੱਕ ਗਿਆ। ਜੇ ਬਾਹਲਾ ਕਰਦਾ ਫਿਰ ਜਾਇਆ ਸਰਪੰਚ ਕੋਲੇ। ਜਾਇਆ ਵਾ, ਉਹ ਮੈਂ ਵਾਲਾ ਦੁਸ਼ਮਣਾ, ਮੈਂ ਤਾਂ ਘੱਟ ਹੀ ਜਾਊਂਗਾ, ਮੇਰਾ ਮੂਡ ਬਣਿਆ ਤਾਂ ਜਾਊਂਗਾ। ਮੈਂ ਪਾਸ ਉਹਦੇ ਨਾਲ ਕਰਿਆ ਆ, ਮੈਂ ਤਾਂ ਬਹੁਤ ਕੁਛ ਕਰਕੇ ਆਇਆ, ਹੁਣ ਆਪਣੇ ਤਲਕਾ ਚੋਂ ਬਾਹਰ ਹੈ, ਪਰ ਉਹ ਐ ਵੀ ਫੇਰ ਵੀ ਸਰਪੰਚ ਨੇ ਕਿਹਦੇ ਮਾਰਤੀ, ਐ ਤਾਂ ਹੁਣ ਪਤਾ ਤਾਂ ਲੱਗਣਾ ਚਾਹੀਦਾ। ਉਹ ਲੱਗ ਜਾਊਗਾ 2-4 ਦਿਨਾਂ ਪਤਾ, ਪੁੱਛ ਲੂ ਪੁਲਿਸ ਚ ਮੈਂ, ਆਪਾਂ ਮੋਹਰੂ ਥਾਣੇਦਾਰ ਨੂੰ ਕਰ ਲੂ ਗੱਲ ਵੀ ਕਿਹਨੇ ਕੀਤਾ ਕੰਮ। ਠੀਕ ਹੈ, ਆਹੋ ਆਪਾਂ ਤਾਂ ਚੁੱਪ ਕਰਕੇ ਪੁੱਛ ਗਏ, ਐ ਵੀ ਨਾ ਅਗਲਾ ਕਹਿੰਦਾ ਫਿਰ ਕਿਤੇ ਤੁਸੀਂ ਵੀ ਨਾ ਕੀਤਾ ਹੋਵੇ, ਹੋਰ ਸਿਆਪਾ ਪੈ ਜੇ। ਐ ਥੋੜੀ ਕਰਾਂਗੇ, ਜੇ ਕਰਨਾ ਹੁੰਦਾ ਸਰੇਆਮ ਕਰਦਾ ਮੈਂ ਤੇ। ਠੀਕ ਹੈ, ਚਲੋ ਚੰਨੀ ਪ੍ਰਧਾਨ ਜੀ, ਮੈਂ ਤਾਂ ਆਖਿਆ ਤੁਹਾਨੂੰ ਪਤਾ ਨਹੀਂ ਲੱਗਿਆ ਹੋਣਾ, ਮੈਂ ਤਾਂ ਤੁਹਾਨੂੰ ਹੁਣ ਦੱਸਤਾ ਤੇ ਗੌਰ ਰੱਖਿਓ ਤੁਸੀਂ ਇਸ ਗੱਲ ਦੀ। ਕੋਈ ਨਾ, ਗੌਰ ਰੱਖੂਗਾ। ਹਾਂ ਠੀਕ ਹੈ, ਪਤਾ ਨਹੀਂ ਪੁਲਿਸ ਸਾਡੇ ਤੇ ਭੇਜ ਦੇ ਦੋਸਤਾਂ, ਕੋਈ ਗੱਲ ਨਹੀਂ ਆਪਾਂ ਕਿਹੜਾ ਡਰਦੇ ਆ ਕਿਸੇ ਤੋਂ। ਬਸ ਠੀਕ ਹੈ ਜੀ, ਠੀਕ ਹੈ, ਜੇ ਬਾਈ ਦੀ ਬਜਾਏ ਪੁਲਿਸ ਆ ਗਈ ਫਿਰ ਮੈਂ ਇਹਨੂੰ ਕਿਵੇਂ ਤੁਹਾਨੂੰ ਫੋਨ ਕਰਾਂ। ਉਹ ਮੈਨੂੰ ਫੋਨ ਕਰ ਲਈ, ਚੰਗਾ ਤੈਨੂੰ ਕੋਈ ਹੱਥ ਨਹੀਂ ਲਵਾ, ਯਾਰ ਤੂੰ ਕੁਛ ਕੀਤਾ ਹੀ ਨਹੀਂ। ਠੀਕ ਹੈ, ਡਰੀ ਕਿਉਂ ਜਾਂਦਾ? ਡਰੀ ਤਾਂ ਮੈਂ ਜਾਂਦਾ ਨਾ ਵੀ ਮੇਰੀ ਤੇ ਸਰਪੰਚ ਨਾ ਵਾਵਾ ਉਹਦੇ ਕੜੱਕੀ ਅੜ ਗਈ ਸੀ, ਉਹ ਐ ਤੇ ਚੱਲਦਾ ਹੀ ਰਹਿੰਦਾ। ਠੀਕ ਹੈ, ਕੁਮਾਰ ਜਾਨ ਸਾਰਿਆਂ ਦੇ ਨਾਮ ਲੈ ਦੂ ਉਹ। ਠੀਕ ਹੈ, ਐ ਨਹੀਂ ਕੁਛ ਹੁੰਦਾ। ਚੱਲ ਠੀਕ ਹੈ, ਕਿ ਮੈਂ ਟਲ ਜਾ ਇੱਕ ਅੱਧਾ ਦਿਨ ਕਿਸੇ ਪਾਸੇ, ਤੂੰ ਦੇਖ ਲਾ ਆਪਦੀ ਮਰਜ਼ੀ ਹੈ। ਮੈਨੂੰ ਐ ਜੇ ਵੀ ਡਰ ਜਾ ਲੱਗਦਾ ਸੀ ਉਹ ਭੱਜਣ ਵਾਲਾ ਕੰਮ, ਯਾਰ ਚੋਰ ਦੀ ਦਾੜੀ ਤਿਲਕਾਉਂਦਾ, ਉਹ ਤੂੰ ਆਪ ਕੰਮ ਕਰਦਾ, ਜੇ ਭੱਜਿਆ ਤੇਰੇ ਸ਼ੱਕ ਆਟੋਮੈਟਿਕ ਹੋਊਗਾ, ਜੇ ਤੂੰ ਇੱਥੇ ਰਹੇਗਾ ਤੇਰੇ ਸ਼ੱਕ ਨਹੀਂ ਹੋਣਾ। ਆਹੋ ਐਂ ਕਿਹੜਾ ਆਪਾਂ ਕਤਲ ਕੀਤਾ ਹੈ, ਇਹ ਤਾਂ ਗੱਲ ਠੀਕ ਹੈ, ਚੱਲ ਮੈਂ ਕਿਸੇ ਪਾਸੇ ਨਹੀਂ ਜਾਂਦਾ, ਆਪਾਂ ਇੱਥੇ ਰਹਾਂਗੇ। ਹਾਂ ਠੀਕ ਹੈ ਜੀ, ਚੰਗਾ ਤੁਸੀਂ ਗੌਰ ਕਰਿਓ। ਮੈਂ ਗੌਰ ਆ, ਇਹ ਉਹ ਮੁੱਤੀ ਜਾਂਦਾ ਤੇ ਤੂੰ ਕਤਲ ਨਹੀਂ ਕੀਤਾ, ਕੁਛ ਕੀਤਾ ਨਹੀਂ, ਉਹ ਡਰੀ ਜਾਂਦਾ। ਸੋਚਣ ਵਾਲੀ ਇਹ ਗੱਲ। ਓਹੋ ਕੀ ਗੱਲ ਬਾਤ ਬਣ ਗਈ ਪੁੱਤ ਇਹ, ਹੈਂ ਬੇਬੇ, ਗੱਲਾਂ ਕਾਹਦੀਆਂ ਹੁੰਦੀਆਂ ਗੀਆਂ ਤੇ ਬਾਤਾਂ ਕਾਹਦੀਆਂ ਹੁੰਦੀਆਂ, ਇਹਦਾ ਸਿਆਣੇ ਕਹਿੰਦੇ ਮੁੜ ਕੇ ਬਹਾਨੇ ਹੀ ਬਣ ਜਾਂਦੇ। ਉਹੀ ਗੱਲ ਹੋਈ ਪਿਆ, ਮੈਂ ਤਾਂ ਜਦੋਂ ਸੁਣਿਆ ਨਾ ਮੈਨੂੰ ਸੱਚ ਨਾ ਆਵੇ, ਕਹੇ ਸਾਰਿਆਂ ਨੂੰ ਤੈਨੂੰ ਪਤਾ ਨੀ, ਸਭ ਨੂੰ ਪਤਾ, ਫੇਰ ਮੈਂ ਆਈ ਆ, ਮੈਂ ਕਿਹਾ ਹਾਂ ਲੋੜਾ ਹੀ ਆ ਗਿਆ। ਮੈਂ ਕਿਹਾ ਤਾਂ ਕੁੜੀ ਦਾ ਵਿਆਹ ਸੀ ਕਿਸੇ ਦਾ। ਅੱਛਾ, ਤੇ ਵਿਆਹ ਤੇ ਜਾਂਦੇ ਸੀਗੇ। ਅੱਛਾ, ਤੇ ਕਿਸੇ ਨੇ ਮਾਰਨਾ ਤਾਂ ਮੈਨੂੰ ਸੀਗਾ। ਹਾਂ, ਤੇ ਕਹਦੇ ਹੁੰਦੇ ਮਰ ਹੋ ਗਈ, ਦੁਸ਼ਮਣੀ ਹੋ ਗਈ।
ਕਿ ਮੈਂ ਮਗਰ ਭੱਜਣਾ ਹੁੰਦਾ ਫਿਰ ਕੋਲ ਫੜਿਆ ਜਾਂਦਾ ਤੇ ਗੱਲ ਕਰ ਪਾਸੇ ਮੈਨੂੰ ਬੰਦਾ ਭੱਜਦੇ ਦਿਸਿਆਗਾ ਤੇ ਮੈਨੂੰ ਕਾਹਦੇ ਦਾ ਨੀ ਪਤਾ ਲੱਗਿਆ ਪਤਾ ਨੀ ਲੱਗਿਆ ਵੀ ਕਿਹੜਾ ਸੀਗਾ ਅਸੀਂ ਕਿਹੜਾ ਕੋਈ ਮਾੜਾ ਕਰਿਆ ਜੀ ਕਿਸੇ ਦਾ ਵੀ ਚੱਲ ਵੀ ਜਿਹੜਾ ਬੰਦਾ ਮਾੜਾ ਕਰਦਾ ਉਹਦਾ ਪਹਿਲਾਂ ਉਹਦੇ ਮਾੜਾ ਆਪੇ ਮੁਰਿਆ ਆਊਗਾ ਤੂੰ ਕੋਈ ਸੁੱਟਿਆ ਹੋਇਆ ਨੀ ਹੈਗਾ ਬੇਬੇ ਤੂੰ ਬੰਦਾ ਮਾਰਨੀ ਮੈਨੂੰ ਆਇਆ ਸੀਗਾ ਗੋਲੀ ਵੀ ਮੇਰੇ ਵੱਜਣ ਦਾ ਹੱਕ ਸੀਗਾ ਪਤਾ ਨੀ ਕਿਉਂ ਉਹਦੇ ਵੱਜ ਗਈ ਕਿਸੇ ਜੀ ਨਾ ਬਾਈ ਦੀ ਮੈਂ ਤਾਂ ਇਹ ਕਹਿਣੀ ਵੀ ਆਹ ਕੀ ਗੱਲਬਾਤ ਹੋ ਗਈ ਮੈਂ ਤਾਂ ਹੈਰਾਨ ਰਹਿ ਗਈ ਸੁਣ ਕੇ ਗੱਲ ਮੈਨੂੰ ਸੱਚੀ ਨਾ ਆਵੇ ਜੀ ਨੇ ਮੈਨੂੰ ਦੱਸਿਆ ਮੈਂ ਕਿਹਾ ਰਹਿਣ ਦੇ ਉਹ ਵੀ ਮਾਰੀ ਜਾਂਦੇ ਹੋ ਇਹ ਹੋ ਹੀ ਨਹੀਂ ਸਕਦਾ ਅੱਗੇ ਹੋ ਗਿਆ ਤਾਂ ਮੈਂ ਆਈ ਹਾਂ ਬੇਬੇ ਵਧੀਆ ਰਿਸ਼ਤੇਦਾਰੀ 'ਚ ਗਈ ਵੀ ਸੀ ਮੈਂ ਤਾਂ ਹੁਣ ਕਹਿੰਦਾ 4 ਦਿਨ ਉੱਥੇ ਹੀ ਹੋਰ ਲਾ ਜਾਂਦੀ ਪਰ ਬਾਅਦ 'ਚ ਤਾਂ ਤੈਨੂੰ ਪਤਾ ਗੱਲਾਂ ਹੀ ਰਹਿ ਜਾਂਦੀਆਂ ਹੁਣ ਤਾਂ ਆਪਾਂ ਕੁਛ ਕਹੀ ਜਾਂਦੇ ਹੁਣ ਤਾਂ ਗੋਲੀਆਂ ਰੋੜ ਹੈ ਹੋਰ ਕੀ ਹੈ ਯਾਰ ਦੱਸ ਬਹੁਤ ਹੀ ਮਾੜਾ ਹੋਇਆ ਭਾਈ ਮੈਂ ਤਾਂ ਝੱਲਿਆ ਨਹੀਂ ਗਿਆ ਰਿਹਾ ਵੀ ਨਹੀਂ ਗਿਆ ਲੜਾਈ ਤਾਂ ਮੇਰੇ ਦੋ ਦਿਨ ਪਹਿਲਾਂ ਵੇਖਣ ਨਾਲ ਹੀ ਹੋਈ ਸੀ ਅੱਛਾ ਹਾਂ ਹੁਣ ਜੇ ਬਿਨਾਂ ਗੱਲਬਾਤ ਤੋਂ ਉਹਨੂੰ ਵੀ ਨਹੀਂ ਕਿਹਾ ਜਾਂਦਾ ਉਹ ਤਾਂ ਚੱਲ ਹੁਣ ਜੇ ਉਹਦੇ ਨਾਲ ਹੋਈ ਸੀ ਲੜਾਈ ਤੇਰੀ ਮੈਂ ਤਾਂ ਜਦੋਂ ਖੜਕਾ ਜਿਹਾ ਪਹਿਲਾਂ ਉਧਰ ਨੂੰ ਝਾਕਣ ਲੱਗ ਗਿਆ ਬਾਅਦ ਜਦੋਂ ਮਗਰ ਝਾਕ ਕੇ ਤੇਰੀ ਡਿੱਗੀ ਪਈ ਹੋਰ ਮੈਂ ਤਾਂ ਉਹਦੀ ਥਾਈ ਮੌਤ ਹੋ ਗਈ ਉਹਦੀ ਥਾਈ ਮਾਂ ਬਸ ਮੈਂ ਤਾਂ ਕਿਹਾ ਹਸਪਤਾਲ ਚ ਵੀ ਲੈ ਗਿਆ ਸੀਗਾ ਬਸ ਕਹਿੰਦੇ ਹੁੰਦੇ ਆ ਕਰਨੇ ਦੇ ਫਲ ਮੇਰੇ ਭਾਈ ਪਤਾ ਨਹੀਂ ਸੰਜੋਗਾਂ ਦੀ ਗੱਲ ਰਹਿ ਗਈ ਕਿਹਨੇ ਮਰਨਾ ਸੀ ਬਸ ਨਾ ਜਮੀ ਸਾਹ ਸੁਣ ਨਹੀਂ ਆਇਆ ਜਮੀ ਉਹ ਸਾਹ ਫਿਰ ਕਿੱਥੇ ਆਉਂਦੇ ਤੇ ਗੋਲ ਮੈਂ ਫਸ ਜਾਂਦੇ ਬੇਬੇ ਸਾਹ ਕਿੱਥੇ ਆਉਂਦੇ ਆ ਸਾਹ ਤਾਂ ਚੰਗੇ ਪਏ ਰੁਕ ਜਾਂਦੇ ਸਾਹ ਤਾਂ ਮੇਰੇ ਗੋਲੇ ਨਹੀਂ ਵੱਜੀ ਸੀ ਮੇਰੇ ਰੋਕ ਵੀ ਦੇਖ ਕੇ ਵੀ ਆਹ ਕੀ ਬਣ ਗਿਆ ਸਾਹ ਹੋਵੇ ਕਿਵੇਂ ਨਾ ਹੋਰ ਚੱਲ ਭਾਈ ਬਹੁਤ ਹੀ ਮਾੜਾ ਹੋਇਆ ਪਰ ਕਿਸੇ ਦੇ ਸਾਰੇ ਕੁਛ ਵੀ ਨਹੀਂ ਭੈਣ ਭਾਈ ਤਾਂ ਆ ਕੇ ਦੁੱਖ ਸੁਖੀ ਕਰਨ ਯੋਗ ਰਹਿ ਸਾਰੇ ਕੁਛ ਨਹੀਂ ਹੈ ਕਿਸੇ ਦੇ ਵੀ ਚੱਲ ਬੇਬੇ ਇਹਦੇ ਕਿਹੜਾ ਹੁਣ ਤੂੰ ਆ ਕੇ ਤੂੰ ਕਿਹੜਾ ਚਾਹੁੰਦੀ ਕਰ ਦੇਗੀ ਉਹੀ ਤਾਂ ਗੱਲ ਇੰਨੇ ਹੁੰਦਾ ਭੈਣ ਭਾਈ ਆ ਜਾਂਦਾ ਆਪ ਗੱਲ ਨਹੀਂ ਹਾਂ ਚੱਲ ਪੁੱਤ ਇਹ ਤਾਂ ਤੈਨੂੰ ਤਕੜਾ ਹੋਣਾ ਪੈਣਾ ਕੋਈ ਨਾ ਕੀ ਕਰੇਗਾ ਮਾੜਾ ਮੁਰੇ ਹੁਣ ਤੈਨੂੰ ਪਤਾ ਬਹੁਤ ਆਈ ਜਾਂਦੇ ਨੇ ਹਾਂ ਸਾਰਾ ਕੁਝ ਸੋਚਣਾ ਪੈਂਦਾ ਇਹ ਤੇ ਦੇਖੀ ਜੋ ਆ ਤਾਂ ਉਹਦਾ ਉਹ ਸੀਗਾ ਉਹ ਕਹਿੰਦੇ ਸੀ ਐਤਕੀ ਵੋਟਾਂ 'ਚ ਲਾਜ਼ਮੀ ਖੜਾ ਹੋਣਾ ਗਾ ਤੇ ਬਸ ਉਹਦਾ ਕਰਕੇ ਨਹੀਂ ਐਤਕੀ ਮੈਂ ਵੋਟਾਂ 'ਚ ਖੜਾ ਨਹੀਂ ਹੁੰਦਾ ਸੀਗਾ ਹੁਣ ਬਸ ਆ ਵੀ ਇੱਕ ਉਹਦਾ ਕਹਿੰਦੇ ਹੁੰਦੇ ਉਹ ਪੂਰਾ ਹੀ ਕਰਨਾ ਗਾ ਤਾਂ ਪੰਗਾ ਲਓ ਨਹੀਂ ਐਤਕੀ ਮੈਂ ਲੈਂਦਾ ਨਹੀਂ ਸੀਗਾ ਕੀ ਪਤਾ ਵੋਟਾਂ ਕਰਕੇ ਕੋਈ ਪੰਗਾ ਪਿਆ ਹੋਵੇ ਕੋਈ ਲੱਗਦਾ ਹੋਵੇ ਤੇਰੇ ਤੇ ਵੀ ਐਤਕੀ ਫੇਰ ਖੜਾ ਹੋਊਗਾ ਇਹ ਕੋਈ ਨਹੀਂ ਜਿਹਨੇ ਮਾਰਨਾ ਹੋਇਆ ਮੈਨੂੰ ਵੀ ਮਾਰ ਦੂਗਾ ਪਰ ਹੁਣ ਵੋਟਾਂ 'ਚ ਤਾਂ ਮੈਂ ਖੜਾ ਹੋਊਗਾ ਜੇ ਕਿਸੇ ਨੂੰ ਐਂ ਹੋਊਗਾ ਵੀ ਉਹਨੂੰ ਮਾਰਤਾ ਤੇ ਖਾਣੀ ਇਹ ਟਿਕ ਜੂਗਾ ਹੁਣ ਆਪਾਂ ਟਿਕਣ ਵਾਲੇ ਚਾਹੇ ਨਹੀਂ ਦੇਖੀਏ ਜਿਹੜਾ ਕੁਛ ਹੋਊਗਾ ਹੋ ਜਾਣਦੇ ਹੌਸਲਾ ਰੱਖੀ ਕੋਈ ਨਾ ਹੌਸਲੇ ਪਰਮਾਤਮਾ ਭਲੀ ਕਰੂਗਾ।
ਹੌਸਲੇ ਹੀ ਆ। ਇਹ ਤਾਂ ਹੁਣ ਕਹਿੰਦੇ ਨੇ ਪਰਮਾਤਮਾ ਜਾਣੇ ਅਤੇ ਉਹ ਜਾਣੇ, ਕੋਈ ਗੱਲ ਨਹੀਂ, ਬਦਲਾ ਤਾਂ ਗਿਣ ਗਿਣ ਕੇ ਲਓ, ਕਿਹੜਾ ਪਤਾ ਲੱਗ ਜਾਂਦੇ ਵੀ ਬੰਦਾ ਕਿਹੜਾ ਹੈਗਾ। ਜੇ ਕਿਸੇ ਨੂੰ ਐਂ ਹੋਈ ਨਹੀਂ ਕਿਹੜਾ ਪਤਾ ਲੱਗਦਾ, ਬੰਦਾ ਤਾਂ ਮੈਂ ਪਤਾਲ 'ਚੋਂ ਵੀ ਕੱਢ ਲੂੰਗਾ, ਭਾਵੇਂ ਮੈਨੂੰ ਪਤਾਲ 'ਚ ਉੱਤਰਨਾ ਪੈ ਜੇ। ਕੋਈ ਗੱਲ, ਟਾਈਮ ਜ਼ਰੂਰ ਲੱਗ ਜੂ, ਅੱਜ ਭਰ ਕੇ ਸੋ ਕੱਲ੍ਹ ਭਰ ਕੇ, ਦੇਖੀ ਚੱਲ ਹੁੰਦਾ ਕੀ ਆ। ਲੈ ਸਾਰੇ ਕੰਮ ਨਿਬੜ ਗਏ, ਹੁਣ ਇਕੱਲੇ ਕੱਪੜੇ ਧੋਣੇ ਰਹਿ ਗਏ, ਥੋੜ੍ਹੀ ਦੇਰ ਤੱਕ ਕਰਦੀ ਹਾਂ ਕੰਮ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੋ? ਹਾਂ ਠੀਕ ਹਾਂ ਪੁੱਤ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਠੀਕ ਠਾਕ? ਵਧੀਆ ਵਧੀਆ। ਚਾਹ ਬਣਾ ਕੇ ਲਿਆਵਾਂ ਘੱਟ ਘੱਟ? ਬਸ ਪੁੱਤ, ਚਾਹ ਦੀ ਤਾਂ ਕੋਈ ਲੋੜ ਨਹੀਂ, ਮੈਂ ਤਾਂ ਤੇਰੇ ਕੋਲ ਇੱਕ ਜ਼ਰੂਰੀ ਕੰਮ ਆਈ ਹਾਂ। ਹਾਂਜੀ ਹਾਂਜੀ ਦੱਸੋ। ਦੇਖ ਗੱਲ, ਤੂੰ ਆਏ ਤਾਂ ਹੋਵੇ ਨਾ ਹੋਵੇ ਨਾ ਵੀ ਘਬਰਾਹਟ ਕਰ ਲਈ ਕਿਸੇ ਗੱਲ ਦਾ ਚੰਨੀ ਨਾਲ। ਨਹੀਂ ਮੈਂ ਤਾਂ ਕੀ ਗੱਲ ਕਰਨੀ ਆ, ਤੁਸੀਂ ਇੰਨੇ ਪਰੇਸ਼ਾਨ ਜੇ ਕਾਹਨੂੰ, ਦੱਸੋ ਮੈਨੂੰ ਕੀ ਗੱਲ? ਪਰੇਸ਼ਾਨ ਜੇ ਤਾਂ ਧੀਏ ਪੁੱਛੀ ਨਾ, ਆ ਤੇਰਾ ਚਾਚਾ ਹੈ ਨਾ, ਇਹ ਬੜਾ ਹੱਠਾ ਹੀ ਬੈਠਾ ਗਾ, ਗੁੱਬ ਗੁਬਾਰ ਟਕੇ, ਮੈਂ ਤਾਂ ਪ੍ਰਧਾਨ ਬਣਨਾ ਹੈ ਵੋਟਾਂ ਚ। ਹਾਂਜੀ ਆ ਗੱਲ ਤਾਂ ਮੈਨੂੰ ਪਤਾ ਆ, ਕਿਉਂ ਫਿਰ ਕਿੱਡੀ ਕੁ ਗੱਲ ਹੈ, ਬਣ ਜਾਣਗੇ ਪ੍ਰਧਾਨ, ਤੁਸੀਂ ਕੀ ਟੈਨਸ਼ਨ ਲੈਂਦੇ ਹੋ? ਉਹ ਨਹੀਂ ਧੀਏ, ਮਟਿਆਰਤੀ ਹੈ, ਸਾਨੂੰ ਤਾਂ ਵੀ ਜਿਹੜੇ 2 ਰੁਪਏ ਇੱਧਰ ਲਾਵਾਂਗੇ ਅਸੀਂ ਵੋਟਾਂ ਵੋਟਾਂ ਤੇ, ਉਹੀ ਅਸੀਂ ਪੁੱਤਾਂ ਵਧਾ ਕੁੜੀ ਦਾ ਵਿਆਹ ਕਰਕੇ ਬਾਹਰੋਂ ਉਠਾ ਦਾਂਗੇ, ਤੂੰ ਵੀ ਸਿਆਣੀ ਆ। ਹਾਂਜੀ ਸਮਝੀ ਜਾਂਦੀ ਹਾਂ ਮੈਂ ਤੁਹਾਡੀ ਗੱਲ। ਹਾਂ ਮਾੜਾ ਮੋਟਾ ਧੀਏ ਚੰਨੀ ਨੂੰ ਕਹੇ ਦੇਖ, ਠੀਕ ਹੈ ਸਾਡਾ ਐਵੇਂ ਪੈਸਾ ਨਾ ਬਰਬਾਦ ਕਰਦੇ, ਮੇਰੇ ਘਰ ਵਾਲਾ ਤਾਂ ਤੈਨੂੰ ਪਤਾ ਧੀਏ, ਤੈਨੂੰ ਨਹੀਂ ਪਤਾ, ਚੱਲ ਚੰਨੀ ਨੂੰ ਤਾਂ ਪਤਾ ਵੀ ਉਹ ਤਾਂ ਹਵਾਖੋਰ ਬੰਦਾ, ਨਾਲੇ ਵੋਟਾਂ 'ਚ ਨਹੀਂ ਜਿੱਤਣਾ, ਨਾਲੇ ਭਾਈ ਸਾਨੂੰ ਇੱਥੇ ਲੋਕਾਂ ਦੇ ਖੁੱਲੀਆਂ 'ਚ ਹੱਥ ਮਾਰਦਾ ਫਿਰੂ, ਨਾਲੇ ਆਪ ਉਹ ਜਿਹੜੇ ਹੈਗੇ ਨੇ ਪੁੱਤ 2 ਖੁੱਡ ਉਹ ਵਿਕ ਜਾਣਗੇ ਸਾਡੇ। ਨਾ ਨਾ ਚਾਚੀ ਐਵੇਂ ਕਾਹਤੋਂ ਕਹਿੰਦੇ ਹੋ ਤੁਸੀਂ, ਉਹ ਚਾਚਾ ਬੜਾ ਵਧੀਆ ਬੰਦਾ ਆ, ਉਹ ਸਰਪੰਚ 'ਚ ਜਿੱਤ ਜੂਗਾ, ਤੁਸੀਂ ਉਹੀ ਕਰੀ ਜਾਂਦੇ ਹੋ, ਵਿਆਹ ਵੀ ਹੋ ਜੂਗਾ ਕੁੜੀ ਦਾ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਉਹ ਪੁੱਤ ਤੈਨੂੰ ਪਤਾ ਹੀ ਆ ਫਿਕਰ ਸੋਚ ਤਾਂ ਮਾਂ ਬਾਪ ਨੂੰ ਦੇਖ ਹੁੰਦਾ, ਉਹਨੂੰ ਤਾਂ ਪੂਰਾ ਫਿਕਰ ਨਹੀਂ ਜਿੰਨਾ ਫਿਕਰ ਮੈਨੂੰ ਆ ਧੀ ਦਾ, ਜੇ ਕੱਲ੍ਹ ਕਲਾਣ ਉਹਨਾਂ ਨਾਲ ਵਿਆਹ ਮੰਗ ਲਿਆ ਫਿਰ ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ। ਨਾਲੇ ਦੂਜੀ ਗੱਲ, ਚੰਨੀ ਨੂੰ ਮਾੜਾ ਮੋਟਾ ਸਮਝਾ ਧੀ ਬਣ ਕੇ ਵੀ ਇਹਨੂੰ ਜ਼ਰੂਰੀ ਪ੍ਰਧਾਨਗੀ 'ਚ ਖੜਾ ਕਰਨਾ, ਉਹਦੇ ਲਈ ਬੰਦੇ ਹੋਰ ਥੋੜ੍ਹੇ ਆ, ਉਹਨਾਂ ਨੂੰ ਉਠਾ ਲੇ। ਚੱਲ ਕੋਈ ਨਾ ਚਾਚੀ, ਮੈਂ ਚੰਨੀ ਨਾਲ ਗੱਲ ਕਰਾਂਗੀ, ਤੁਸੀਂ ਫਿਕਰ ਨਾ ਕਰੋ, ਕੁੜੀ ਮੰਗੀ ਵੀ ਹੈ ਪਹਿਲਾਂ ਕਿਤੇ? ਹਾਂ ਪੁੱਤ ਰਿਸ਼ਤਾ ਕੁੜੀ ਦਾ ਹੋ ਗਿਆ, ਉਹਨਾਂ ਦਾ ਵਿਆਹ ਦਾ ਪਤਾ ਨਹੀਂ ਵੀ ਕਿਹੜੇ ਵੇਲੇ ਮੰਗ ਲੈਣ। ਹਾਂ ਉਹ ਤਾਂ ਚੱਲ ਅਸੀਂ 6 ਮਹੀਨੇ ਕਰੇ ਨੇ, ਤੈਨੂੰ ਪਤਾ ਪੁੱਤ ਉਹ ਗੱਲਾਂ ਤੇ ਅਗਲਾ ਕੌਣ ਕਰਦਾ। ਹਾਂਜੀ ਹਾਂਜੀ ਮਾਂ ਨੂੰ ਤਾਂ ਫਿਕਰ ਹੁੰਦਾ ਹੀ ਹੈ। ਹਾਂ ਧੀਏ ਫਿਰ ਅਗਲਾ ਛੇਤੀ ਕਾਹਲੀ ਕਰਦਾ ਵਿਆਹ ਦੀ, ਤਾਂ ਹੁਣ ਤਾਂ ਉਹਨਾਂ ਦੇ ਮਤਲਬ ਆਉਣ ਵੀ ਲੱਗ ਗਏ ਵੀ ਸਾਨੂੰ ਵਿਆਹ ਦਿਓ ਵਿਆਹ ਦਿਓ, ਪਰ ਆਹ ਦੇਖ ਲੈ ਜਿਹੜਾ ਹੁਣ ਉਹ ਇਹ ਉਦਮੂਲ ਵੋਟਾਂ ਦਾ ਚੱਕੀ ਫਿਰਦਾ, ਇਸ ਕਰਕੇ ਮੈਂ ਤਾਂ ਮਾੜਾ ਮੋਟਾ ਉਹਨਾਂ ਨੂੰ ਰਾਹ ਤੇ ਦਿੰਦੀ ਨਹੀਂ ਗੱਲ ਦਾ। ਕਦੇ ਕਹਿ ਦਿੰਦੇ ਆ ਮੇਰੀ ਮਾਂ ਢਿੱਲੀ ਹੈ, ਕਦੇ ਕਹਿ ਦਿੰਦੇ ਆ ਮੇਰਾ ਪਿਓ ਢਿੱਲਾ, ਹਰ ਕੇ ਧੀਏ ਮੈਂ ਤਾਂ ਸਹੁਰਿਆਂ ਨੂੰ ਕੁੜੀ ਦੇ ਨੂੰ ਆਨੇ ਬਹਾਨੇ ਕਰਦੀ ਹਾਂ ਵੀ ਜੇ ਮਾੜਾ ਮੋਟਾ ਟੀਕੇ ਵੋਟਾਂ ਕਰਨੀ ਹੋ ਤਾਂ ਮੈਂ ਆਪਦਾ, ਚੱਲ ਭਾਈ ਕੁੜੀ ਨੂੰ ਆਪਦਾ ਚੜਾ ਕੇ ਚੁੰਨੀ ਤੋਰ ਦਈਏ, ਬਾਰਾਂ ਨਹੀਂ ਦਿੰਦੇ ਅਸੀਂ, ਇੰਨੀ ਗੁੰਜਾਇਸ਼ ਨਹੀਂ ਹੈਗੀ ਪੁੱਤ। ਨਾ ਸਹੀ ਗੱਲ ਹੈ ਚਾਚੀ ਤੇਰੀ। ਹਾਂ ਕੋਈ ਨਾ ਮੈਂ ਚੰਨੀ ਨਾਲ ਗੱਲ ਕਰਦੀ ਹਾਂ, ਦੇਖਦੀ ਹਾਂ ਕੀ ਕਹਿੰਦੇ ਨੇ। ਠੀਕ ਹੈ ਧੀਏ, ਚੰਗਾ ਫਿਰ ਮੈਂ ਚੱਲੀ, ਤੂੰ ਗੱਲ ਜੀ ਚੰਨੀ ਨਾਲ ਮਾੜਾ ਜਿਹਾ ਮੋਟਾ ਪਿਆਰ ਨਾ ਕਰੀ, ਕਿਤੇ ਐਵੇਂ ਚੰਨੀ ਵੀ ਭੜਕ ਜੇ, ਤਾਂ ਹੀ ਮੈਂ ਤੇਰਾ ਮੂੰਹ ਬੰਨਿਆ ਆਉਂਦਾ ਵੀ ਤੂੰ ਭੜਕ ਨਾ ਜਾਈ ਕਿਤੇ। ਕੋਈ ਗੱਲ ਨੀ ਚਾਚੀ, ਮੈਂ ਆਪੇ ਗੱਲ ਕਰ ਲਾਂਗੀ, ਮੈਂ ਚਾਹ ਬਣਾ ਦੇਣੀ ਘੁੱਟ ਕੇ। ਨਾ ਨਾ ਜਾਇਓ ਨਾ ਪੁੱਤ, ਜਿਉਂਦੀ ਰਹਿ, ਕੋਈ ਗੱਲ ਨੀ, ਚਾਹ ਤਾਂ ਆਪਣੇ ਇਕੱਠੀ ਨੇ, ਜਦੋਂ ਚੰਨੀ ਵੋਟਾਂ 'ਚ ਜਿੱਤ ਗਿਆ ਉਦੋਂ ਕੱਲੀ ਚਾਹ ਕੀ ਮਠਿਆਈ ਵੀ ਖਾ ਕੇ ਜਾਵਾਂਗੇ ਪੁੱਤ। ਚੱਲ ਠੀਕ ਹੈ ਚਾਚੀ, ਚੰਗੀ ਗੱਲ, ਸਤਿ ਸ਼੍ਰੀ ਅਕਾਲ ਪੁੱਤ, ਚੰਗਾ ਧੀਏ। ਲੈ ਦੱਸ ਆਹ ਕੀ ਗੱਲ ਹੋਈ, ਹੁਣ ਚੰਨੀ ਨੂੰ ਮੈਂ ਕੀ ਜਵਾਬ ਦੇਵਾਂਗੀ, ਇਹ ਤਾਂ ਚਾਚੀ ਕਹਿ ਕੇ ਲੰਘੀ ਵੀ ਕੋਈ ਹੋਰ ਕੋਈ ਬੰਦਾ ਦੇਖ ਲਓ ਸਰਪੰਚੀ 'ਚ ਖੜਾਉਣ ਨੂੰ। ਕੋਈ ਨਾ, ਔਖੇ ਸੌਖੇ ਮੈਨੂੰ ਹੀ ਗੱਲ ਕਰਨੀ ਪੈਣੀ ਚੰਨੀ ਨਾਲ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡਿਊਟੀ ਕਰਦੇ ਨੂੰ ਇੱਥੇ? ਮੈਡਮ ਮੈਨੂੰ ਹੋ ਗਏ ਨੇ 2 ਸਾਲ ਹੋ ਗਏ ਜੀ ਲਗਭਗ, ਅੱਗੇ ਜੂਨ 'ਚ ਮੈਨੂੰ 3 ਹੋ ਜਾਣੇ ਜੀ ਪੂਰੇ। ਕਿਹੜਾ ਪਿੰਡ ਹੈ ਆਪਣਾ? ਮੇਰਾ ਪਿੰਡ ਤਾਂ ਬਾਜੇ ਵਾਲਾ ਜੀ। ਅੱਛਾ, ਹਾਂਜੀ। ਕੀ ਬਣਿਆ ਸਰਪੰਚ ਦੀ ਜਿਹੜੀ ਵਾਈਫ ਦਾ ਕਤਲ ਹੋਇਆ? ਉਹਦੀ ਮੈਡਮ ਇਨਕੁਆਇਰੀ ਚੱਲ ਰਹੀ ਹੈ ਜੀ, ਸਰਪੰਚ ਸਾਹਿਬ ਨੂੰ ਕਿਸੇ 'ਤੇ ਸ਼ੱਕ ਸ਼ੁਬਾ ਹੀ ਨਹੀਂ ਹੈ ਜੀ। ਤੁਸੀਂ ਕੀ ਕੀਤਾ ਫਿਰ? ਮੈਂ ਤਾਂ ਮਤਲਬ ਜਾ ਗਿਆ ਸੀਗਾ ਜੀ ਹਸਪਤਾਲ ਸਰਪੰਚ ਸਾਹਿਬ ਕੋਲ, ਮੈਂ ਜਿੰਨੇ ਸਬੂਤ ਮਿਲੇ ਸੀ ਉਹਨਾਂ ਅਕੋਰਡਿੰਗ ਮੈਂ ਸਰਪੰਚ ਸਾਹਿਬ ਨੂੰ ਪੁੱਛਿਆ ਸੀ ਕਿਸੇ 'ਤੇ ਸ਼ੱਕ ਸ਼ੁਬਾ ਹੋਵੇ। ਹੁਣ ਮੈਡਮ ਐਂ ਕਿਸੇ ਨੂੰ ਆਪਾਂ ਫੜ ਕੇ ਅੰਦਰ ਕਿਵੇਂ ਕਰ ਦਾਂਗੇ? ਫਿਰ ਹੀ ਅੱਗੇ ਇਨਕੁਆਇਰੀ ਚੱਲਣੀ ਹੈ ਨਾ। ਸਰਪੰਚ ਦੀ ਪਿੰਡ 'ਚ ਕਿਸੇ ਨਾਲ ਲੱਗ ਡਾਟ? ਲੱਗ ਡਾਟ ਮੈਮ ਨਹੀਂ, ਮੈਮ ਕਿਸੇ ਨੂੰ ਨਹੀਂ ਦੱਸਿਆ ਜੀ ਉਹਨਾਂ ਨੇ, ਕਹਿੰਦੇ ਵੀ ਕੋਈ ਨਹੀਂ ਸਾਡੇ ਜਿੱਦਾਂ ਲੱਗ ਡਾਟ ਕਿਸੇ ਨਾਲ ਨਹੀਂ। ਦੱਸ, ਚੰਗਾ ਬੰਦਾ ਹੈ, ਪਿੰਡ 'ਚ ਕਿਸੇ ਨਾਲ ਲੱਗ ਡਾਟ ਵੀ ਨਹੀਂ, ਅਤੇ ਵਾਈਫ ਦਾ ਉਹਦੀ ਦਾ ਕਤਲ ਹੋ ਗਿਆ, ਇਹ ਕਿਵੇਂ ਹੋ ਸਕਦਾ? ਬਿਨਾਂ ਲੱਗ ਡਾਟ ਤੋਂ ਲਾਗਬਾਜ਼ੀ ਤੋਂ ਤਾਂ ਨਹੀਂ ਇਹ ਕੰਮ ਹੋਇਆ, ਕਿਸੇ ਨਾ ਕਿਸੇ ਨੇ ਤਾਂ ਕਤਲ ਕੀਤਾ। ਵੈਸੇ ਜੋ ਮੈਨੂੰ ਸਿਚੁਏਸ਼ਨ ਪਤਾ ਲੱਗੀ ਹੈ ਨਾ, ਮੈਨੂੰ ਐਂ ਲੱਗਦਾ ਵੀ ਨਿਸ਼ਾਨਾ ਸਰਪੰਚ ਸੀ ਅਤੇ ਗੋਲੀ ਉਹਦੀ ਵਾਈਫ ਦੇ ਲੱਗ ਗਈ। ਹਾਂਜੀ, ਦੱਸਣ 'ਚ ਵੀ ਐਵੇਂ ਆਇਆ, ਸਰਪੰਚ ਸਾਹਿਬ ਕਹਿ ਰਹੇ ਸੀ ਵੀ ਨਿਸ਼ਾਨਾ ਤਾਂ ਸਾਨੂੰ ਬਣਾ ਕੇ ਆਇਆ ਸੀ ਜੋ ਵੀ ਆਇਆ ਸੀ ਕਤਲ ਕਰਨ। ਚਲੋ, ਕੀ ਪ੍ਰੋਗਰੈਸ ਹੁੰਦੀ ਹੈ ਕੇਸ ਵਿੱਚ? ਮੈਨੂੰ ਜਲਦੀ ਸ਼ਾਮ ਤੱਕ ਇਹਦੀ ਡਿਟੇਲ ਦਿਓ। ਠੀਕ ਹੈ ਮੈਮ, ਕੋਈ ਨਾ ਮੈਮ, ਆਪਾਂ ਹੌਲੀ ਹੌਲੀ ਕਰ ਲਾਂਗੇ ਜੀ। ਤੁਸੀਂ ਹੌਲੀ ਹੌਲੀ ਕਿਉਂ? ਸਰਪੰਚ ਦੀ ਵਾਈਫ ਦਾ ਕਤਲ ਹੋ ਗਿਆ ਤੇ ਤੁਸੀਂ ਇਨਕੁਆਇਰੀ ਹੌਲੀ ਹੌਲੀ ਕਰ ਰਹੇ ਹੋ? ਵਾਏ! ਨਹੀਂ ਮੈਮ, ਮੈਂ ਵੈਸੇ ਕਹਿ ਰਿਹਾ ਸੀਗਾ ਜੀ ਵੀ। ਵੈਸੇ ਦਾ ਕੀ ਮਤਲਬ ਹੈ? ਵੀ ਹੋਰ ਕੇਸ ਪੈਂਡਿੰਗ ਹੋਇਆ ਜੀ, ਉਹ ਦੇਖ ਲੈਂਦੇ ਆਪਾਂ ਪਹਿਲਾਂ। ਮੈਂ ਸਪੈਸ਼ਲ ਸਰਪੰਚ ਦੀ ਵਾਈਫ ਦਾ ਕਤਲ ਹੋਇਆ ਨਾ ਉਹਦੀ ਇਨਕੁਆਇਰੀ ਲਈ ਤੁਹਾਡੇ ਥਾਣੇ ਵਿੱਚ ਆਈ ਹਾਂ। ਅੰਡਰਸਟੈਂਡ? ਯੈਸ ਮੈਮ। ਮੈਨੂੰ ਸ਼ਾਮ ਤੱਕ ਦੱਸੋ। ਚਾਹ ਮੰਗਵਾਓ? ਨਹੀਂ, ਬਸ ਬਾਹਰ ਮੈਂ ਜੂਸ ਨੂੰ ਕਿਹਾ ਹੋਇਆ ਹੈ, 1 ਗਲਾਸ ਜੂਸ ਤਾਂ ਲਿਓ। ਠੀਕ ਹੈ ਜੀ, ਮੰਗਵਾ ਲਓ। ਕੱਪੜੇ ਵੀ ਇੰਨੇ ਜ਼ਿਆਦਾ ਹੋ ਜਾਂਦੇ ਨੇ। ਉਹ ਕੱਪੜੇ ਤੂੰ ਆਪ ਧੋਈ ਜਾਂਦੀ ਹੈ? ਆਪ ਹੀ ਧੋਣੇ ਆ ਜੀ, ਹੋਰ ਤੁਸੀਂ ਧੋਣੇ ਆ? ਉਹ ਨੌਕਰਾਣੀ ਕਿੱਧਰ ਗਈ ਕੱਪੜੇ ਧੋਣ ਵਾਲੀ? ਉਹ ਨਹੀਂ ਆਉਂਦੀ ਜੀ, ਮਹੀਨਾ ਹੁਣ ਬਿਮਾਰ ਹੋ ਰਹੀ ਆ, ਉਹ ਸਾਰੇ ਕੰਮ ਮੈਨੂੰ ਹੀ ਕਰਨੇ ਪੈਣੇ ਨੇ। ਤੇ ਹਾਂ ਸੱਚ, ਕਿੱਧਰੋਂ ਆਏ ਹੋ ਤੁਸੀਂ? ਮੈਂ ਤਾਂ ਕੰਮ ਗਿਆ ਜੀ ਥੋੜਾ ਜਿਹਾ। ਕੰਮ ਗਏ ਸੀ? ਮਾੜਾ ਮੋਟਾ ਘਰ ਦਾ ਵੀ ਧਿਆਨ ਰੱਖ ਲਿਆ ਕਰੋ ਤੁਸੀਂ। ਕੀ ਗੱਲ ਹੋ ਗਈ? ਚਾਚੀ ਆਈ ਸੀਗੀ, ਇੰਨਾ ਕੁਛ ਬੋਲ ਕੇ ਗਈ ਆ ਉਹ। ਬੋਲ ਕੇ ਗਿਆ ਕਿਉਂ? ਕਹਿੰਦੇ ਤੁਹਾਨੂੰ ਬਿਕਰੀ ਲੱਭਿਆ ਵੀ ਹਾਂ ਸਰਪੰਚੀ ਚ ਖੜਾ ਕਰਨਾ ਤੁਸੀਂ। ਕਹਿੰਦੇ ਹੋਰ ਕੋਈ ਬੰਦਾ ਦੇਖ ਲਓ, ਮੇਰੇ ਤਾਂ ਕੁੜੀ ਦਾ ਵਿਆਹ ਹੈ, ਪਤਾ ਨਹੀਂ ਕਦੋਂ ਵਿਆਹ ਵੀ ਉਹਦਾ ਮੰਗ ਲੈਣ ਉਹ। ਤੇ ਵਿਆਹ ਕਰ ਲੈਣਾ ਤਾਂ ਬਿਕਰ ਆਪ ਆਇਆ ਸਾਡੇ ਕੋਲ, ਅਸੀਂ ਕਦੋਂ ਆਖਿਆ ਉਹਨੂੰ ਵੀ ਟਿਕਟ ਲਾ ਤੂੰ? ਮੈਂ ਵੀ ਤਾਂ ਉਹੀ ਗੱਲ ਕਰੀ ਹੈ, ਕਹਿੰਦੀ ਉਹ ਨੀ ਜਿੱਤਦਾ ਜੁੱਤਦਾ ਸਰਪੰਚੀ ਚ, ਤੁਸੀਂ ਕਹਿੰਦੇ ਆਪਦਾ ਬੰਦਾ ਕੋਈ ਹੋਰ ਲੱਭੋ, ਕਹਿੰਦੀ ਚੰਨੀ ਨਾਲ ਗੱਲ ਕਰਿਓ, ਇੰਨਾ ਕੁਛ ਬੋਲ ਕੇ ਗਈ ਹੈ, ਕਹਿੰਦੀ ਮੈਂ ਤੇਰੇ ਮੂੰਹ ਨੂੰ ਆਈ ਹਾਂ, ਕਹਿੰਦੀ ਐ ਨਾ ਹੋਵੇ। ਉਹ ਕੋਈ ਗੱਲ, ਤੂੰ ਫਿਕਰ ਨਾ ਕਰ, ਬਿਕਰ ਦਾ ਟਿਕਾਣਾ ਲੱਭੀ ਬੈਠਾ ਮੈਂ, ਉਹ ਸਰਪੰਚ ਜੋਗੇ ਤਾਂ ਹੈ ਨਹੀਂ, ਉਹ ਬੁੜੀਆਂ ਦੀ ਨਾ ਕਹਿੰਦਾ ਅਕਲ ਵੀ ਗਿੱਚੀ 'ਚ ਹੀ ਹੁੰਦੀ ਹੈ, ਮੈਨੂੰ ਪਤਾ ਲੱਗ ਗਿਆ ਇਹਦਾ, ਆਪਦੇ ਬੰਦੇ ਤੂੰ ਹਰਾਉਣ ਨੂੰ ਫਿਰਦੇ ਪਹਿਲਾਂ। ਜੀ ਚਾਚੀ ਦੀ ਗੱਲ ਵੀ ਠੀਕ ਹੈ, ਮਾਂ ਦਾ ਦਿਲ ਨਰਮ ਹੀ ਹੁੰਦਾ, ਉਹ ਆਪਦੀ ਕੁੜੀ ਬਾਰੇ ਸੋਚਦੀ ਹੈ ਵੀ ਕੱਲ ਘਰਾਂ ਨੂੰ ਜੇ ਚਾਚਾ ਹਾਰ ਗਿਆ ਸਰਪੰਚੀ 'ਚ ਫਿਰ ਪੈਸੇ ਵੇਸਟ ਹੋਣਗੇ, ਕੁੜੀ ਦਾ ਵਿਆਹ ਵੀ ਆਈ ਜਾਂਦਾ ਹੈ, ਉਹ ਤਾਂ ਕਰਕੇ ਕਹਿੰਦੀ ਹੈ ਵੀ ਤੁਸੀਂ ਬੰਦਾ ਕੋਈ ਹੋਰ ਲੱਭ ਲਓ ਵੀ ਪੈਸੇ ਵੇਸਟ ਨਾ ਕਰੋ ਤੁਸੀਂ। ਉਹ ਜਿੱਤ ਤੇ ਪੱਕਾ ਜਾਊਗਾ, ਜੇ ਖਰਚੇ ਦੀ ਗੱਲ ਹੈ ਖਰਚਾ ਪਾਰਟੀ ਕਰੂ ਸਾਰਾ। ਇਹੀ ਤਾਂ ਬੁੜੀਆਂ ਨੂੰ ਸਮਝ ਨਹੀਂ ਆਉਂਦੀ ਹੈਗੀ, ਇਹਨਾਂ ਨਾਲ ਕੌਣ ਮੱਥਾ ਲਾਵੇ, ਮੈਂ ਤਾਂ ਬਹੁਤੀ ਗੱਲ ਨਹੀਂ ਕਰੀ ਹੈਗੀ, ਬਾਕੀ ਜਿਹੜਾ ਕੰਮ ਤੁਹਾਡੇ ਤੋਂ ਹੁੰਦਾ ਤੁਸੀਂ ਆਪੇ ਨਾ ਵੇਲ ਲਓ, ਮੇਰਾ ਤਾਂ ਇਹਨਾਂ ਨੇ ਦਿਮਾਗ ਖਰਾਬ ਕਰਿਆ ਹੋਇਆ। ਪਰ ਤੂੰ ਫਿਕਰ ਨਾ ਕਰ, ਇਹਦੀ ਥਾਂ ਮੈਂ ਲੱਭੀ ਬੈਠਾ, ਸੋਚੀ ਹੋਈ ਹੈ ਇਹਦੇ ਵਾਸਤੇ ਮੈਂ। ਚਲੋ ਮੈਂ ਆਉਂਦੀ ਹਾਂ, ਕੱਪੜੇ ਧੋ ਲਾ ਮਾੜੇ ਜੇ। ਸ੍ਰੀ ਅਕਾਲ ਜੀ।
ਸਾਸੀਕਲ ਸਰਪੰਚ ਸਾਹਿਬ। ਠੀਕ ਹੈ ਬਹੁਤ ਠੀਕ ਹੈ ਜੀ। ਹਾਂਜੀ ਬਹੁਤ ਵਧੀਆ, ਬੜਾ ਦੁੱਖ ਲੱਗਾ ਤੁਹਾਡੀ ਵਾਈਫ ਬਾਰੇ ਜਾਣ ਕੇ। ਇਹ ਗੱਲ ਹੀ ਦੁੱਖ ਆ ਰਹੀ ਹੈ ਜੀ, ਦੁੱਖ ਤਾਂ ਲੱਗੂ ਜੋ ਕੰਮ ਹੀ ਇਹੋ ਜਿਹਾ ਹੋ ਗਿਆ। ਦੇਖੋ ਸਰਪੰਚ ਸਾਹਿਬ, ਜਿਹੜੀ ਜਨਾਨੀ ਹੁੰਦੀ ਹੈ ਨਾ ਉਹ ਘਰ ਦਾ ਧੁਰਾ ਹੁੰਦੀ ਹੈ, ਜਦ ਉਹੀ ਨਹੀਂ ਰਹੀ ਤਾਂ ਜਨਾਨੀ ਦਾ ਘਾਟਾ ਕੋਈ ਨਹੀਂ ਪੂਰਾ ਕਰ ਸਕਦਾ। ਜਵਾਕਾਂ ਦਾ, ਤੁਹਾਡਾ, ਕਾਰੋਬਾਰ ਦਾ, ਘਰ ਦਾ, ਜਨਾਨੀ ਤੋਂ ਬਿਨਾਂ ਸਭ ਕਾਸੇ ਦਾ ਨੁਕਸਾਨ ਹੈ। ਨੁਕਸਾਨ ਤਾਂ ਹੈਗਾ ਜੀ, ਗੱਲ ਐਂ ਜੀ ਆਪਾਂ ਕੋਈ ਕੰਮ ਮਾੜਾ ਕਰਿਆ ਹੋਵੇ ਨਾ ਫਿਰ ਤਾਂ ਆਪਾਂ ਕਹਿ ਦਈਏ ਵੀ ਆਪਣੇ ਦੋਸਤ ਨੂੰ ਬਾਹਲੇ ਆ, ਜਿੰਨੇ ਅੱਜ ਤੱਕ ਕੰਮ ਕਰਿਆ ਜੀ ਤੁਸੀਂ ਇਨਕੁਆਇਰੀ ਕਰ ਲਓ ਸਾਰੇ ਚੰਗੇ ਹੀ ਹੋਣਗੇ। ਸਰਪੰਚ ਸਾਹਿਬ, ਦੁਸ਼ਮਣ ਉਹਦੇ ਬਣਦੇ ਆ ਜਿਹੜਾ ਬੰਦਾ ਚੰਗਾ ਕੰਮ ਕਰਦਾ, ਜਿਹੜਾ ਮਾੜਾ ਕੰਮ ਕਰਦਾ ਉਹਦੇ ਤਾਂ ਸਾਰੇ ਦੋਸਤ ਮਿੱਤਰ ਹੀ ਬਣਦੇ ਆ। ਤੁਹਾਡੀ ਗੱਲ ਤਾਂ ਸਹੀ ਹੈ ਜੀ, ਹੁਣ ਕਈ ਦਿਨ ਹੋ ਗਏ ਜੀ ਇੱਥੇ ਆ ਜਾਣਾ ਮੁੜ ਜਾਣਾ, ਅੱਜ ਤੱਕ ਕੋਈ ਇਨਕੁਆਇਰੀ ਨਹੀਂ ਹੋਈ, ਅੱਜ ਤਾਂ ਕਰਕੇ ਸਾਹਿਬ ਦਾ ਫੋਨ ਆਇਆ ਸੀਗਾ ਕਹਿੰਦੇ ਸਪੈਸ਼ਲ ਇਨਕੁਆਇਰੀ ਤੁਹਾਡੀ ਲਾਈ ਹੈ। ਹਾਂਜੀ ਮੈਨੂੰ SSP ਸਾਹਿਬ ਨੇ ਇੱਥੇ ਭੇਜਿਆ ਸਪੈਸ਼ਲ ਤੁਹਾਡੇ ਕੇਸ ਦੀ ਇਨਕੁਆਇਰੀ ਕਰਨ ਵਾਸਤੇ। ਤੁਹਾਡੇ ਕੇਸ ਦਾ ਕੰਮ ਥੋੜ੍ਹਾ ਜਿਹਾ ਢਿੱਲਾ ਚੱਲ ਰਿਹਾ, ਕੋਈ ਗੱਲ ਨਹੀਂ ਮੈਂ ਕਰ ਲੈਣਾ ਲੋਟ ਇਹਨਾਂ ਨੂੰ, ਬਾਕੀ ਤੁਸੀਂ ਕਿਸੇ ਵੀ ਗੱਲ ਦੀ ਫਿਕਰ ਨਹੀਂ ਕਰਨੀ, ਜਿੰਨਾ ਮੇਰੇ ਵੱਲੋਂ ਹੈਲਪ ਹੋ ਸਕੂਗੀ ਮੈਂ ਤੁਹਾਡੀ ਹੈਲਪ ਕਰੂੰਗੀ। ਪਤਾ ਹੈ ਜੀ ਅੱਜ ਮੇਰੀ ਸਰਪੰਚ ਨੂੰ ਨਹੀਂ ਕੁਝ ਮਿਲ ਰਿਹਾ ਜੀ, ਆਮ ਬੰਦੇ ਨੂੰ ਕੀ ਮਿਲ ਜੂਗਾ। ਬਿਲਕੁਲ ਜੀ ਇਹ ਸੋਚਣ ਵਾਲੀ ਗੱਲ ਹੈ, ਜਦੋਂ ਸਰਪੰਚ ਥਾਣਿਆਂ ਦੁਆਰਿਆਂ ਦੇ ਧੱਕੇ ਖਾ ਰਿਹਾ ਤੇ ਆਮ ਜਨਤਾ ਦਾ ਕਿਹਦਾ ਪਾਣੀ ਹਾਰ ਹੈ। ਸਹੀ ਗੱਲ ਹੈ, ਤਾਂ ਹੀ ਕਰਕੇ ਫਿਰ ਮੈਂ ਤੁਹਾਨੂੰ ਬੁਲਾਇਆ ਜੀ ਤੇ ਕਹਿ ਕੇ ਵੀ ਤੁਸੀਂ ਕੁਝ ਕਰ ਸਕਦੇ ਹੋਗੇ ਵੀ ਆਪਦਾ 2-4 ਦਿਨਾਂ 'ਚ ਕਰਕੇ ਇਨਕੁਆਇਰੀ ਮੈਨੂੰ ਕਿਵੇਂ ਪਤਾ ਕਰੋ। ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਦੇਖੋ ਤੁਹਾਡੀ ਵਾਈਫ ਦਾ ਕਤਲ ਹੋਇਆ ਉਹਨੂੰ ਤਾਂ ਅਸੀਂ ਮੋੜ ਕੇ ਲਿਆ ਨਹੀਂ ਸਕਦੇ ਹੈ ਨਾ, ਪਰ ਤੁਹਾਨੂੰ ਇਨਸਾਫ ਜ਼ਰੂਰ ਅਸੀਂ ਦਵਾਵਾਂਗੇ। ਆਪਾਂ ਨੂੰ ਇਨਸਾਫ ਹੀ ਚਾਹੀਦਾ ਜੀ, ਉਹਦੇ ਨਾਲ ਕੀ ਕਸੂਰ ਸੀਗਾ, ਗੋਲੀ ਦਾ ਨਿਸ਼ਾਨਾ ਤਾਂ ਮੈਂ ਹੀ ਸੀਗਾ ਜੀ। ਬਿਲਕੁਲ ਜੀ ਇਹ ਤਾਂ ਸਿਚੁਏਸ਼ਨ ਸਾਰੀ ਦੱਸਦੀ ਆ, ਜਿੱਥੇ ਤੁਹਾਡਾ ਵਾਈਫ ਦਾ ਕਤਲ ਹੋਇਆ ਉੱਥੇ ਮੈਨੂੰ ਹਵਲਦਾਰ ਨੇ ਦੱਸਿਆ ਵੀ ਕੀ ਕੁਛ ਹੋਇਆ ਕੀ ਕੁਛ ਨਹੀਂ ਹੋਇਆ। ਬਾਕੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੀ ਤਰ੍ਹਾਂ ਤੁਹਾਡੇ ਨਾਲ ਹਾਂ, ਵੱਧ ਤੋਂ ਵੱਧ ਜਿੰਨੀ ਮੇਰੇ ਵੱਲੋਂ ਹੈਲਪ ਹੋ ਸਕੂਗੀ ਮੈਂ ਤੁਹਾਡੀ ਹੈਲਪ ਕਰੂੰਗੀ। ਜਿਹੜੇ ਅਫਸਰ ਤੱਕ ਮੈਨੂੰ ਜਾਣਾ ਪਿਆ ਮੈਂ ਉੱਥੇ ਜਾਊਂਗੀ, ਅਤੇ ਜਿਹਨੂੰ ਮੈਂ ਬੋਦਿਓਂ ਫੜ ਕੇ ਘੜੀਸਣਾ ਹੋਇਆ ਉਹਨੂੰ ਘੜੀਸੂੰਗੀ ਵੀ। ਠੀਕ ਹੈ ਜੀ, ਮੈਨੂੰ ਵੀ ਆਹੀ ਉਮੀਦ ਆ ਤੁਹਾਡੇ ਤੱਕ। ਚਲੋ ਜਿੰਨਾ ਤੁਸੀਂ ਇੰਨਾ ਸੋਚਿਆ ਤੁਸੀਂ ਮੇਰਾ ਕੰਮ ਹੀ ਜ਼ਰੂਰ ਕਰ ਦਿਓ। ਤੁਸੀਂ ਦੱਸੋ ਚਾਹ ਪਾਣੀ ਦੀ ਸੇਵਾ? ਕਾਹਲੀ ਲੋੜ ਨਹੀਂ, ਧੰਨਵਾਦ ਆਪਣਾ ਤਾਂ ਆਹੀ ਹੈ ਜੀ। ਆ ਖਿੱਚ ਕੇ ਜਿੰਨਾ ਮੇਰਾ ਕੇਸ ਸਿਰੇ ਲਾ ਗਿਆ, ਮੈਨੂੰ ਵੀ ਪਤਾ ਲੱਗ ਜੀ ਕਿਹੋ ਜਿਹਾ ਕਿਹੜਾ ਬੰਦਾ ਪੈਦਾ ਹੋ ਗਿਆ ਜਿਹਨਾਂ ਮੇਰਾ ਐਡਾ ਵੱਡਾ ਦੁਸ਼ਮਣ ਬਣ ਗਿਆ। ਕੋਈ ਗੱਲ ਨਹੀਂ ਸਰਪੰਚ ਸਾਹਿਬ, ਵੈਸੇ ਮੈਨੂੰ ਹਵਲਦਾਰ ਦੱਸਦਾ ਸੀ ਵੀ ਤੁਹਾਡੀ ਲਾਗ ਡਾਟ ਤਾਂ ਪਿੰਡ 'ਚ ਹੈ ਨਹੀਂ ਕਿਸੇ ਨਾਲ, ਪਰ ਇਹ ਕੰਮ ਲਾਗਬਾਜੀ ਅਤੇ ਲਾਗ ਡਾਟ ਤੋਂ ਬਿਨਾਂ ਨਹੀਂ ਹੋਇਆ। ਉਹ ਤੁਹਾਡੀ ਗੱਲ ਦੱਸ, ਤੁਸੀਂ ਮੁੜ ਮੁੜ ਇਹੋ ਬਿਆਨ ਨਾ ਦਿਓ ਵੀ ਮੇਰੀ ਲਾਗਬਾਜੀ ਹੈ ਨਹੀਂ ਸੀ। ਦੇਖੋ ਜਿਹੜਾ ਬੰਦਾ ਸਰਪੰਚ ਬਣ ਜਾਂਦਾ ਨਾ ਅੱਧਾ ਪਿੰਡ ਤਾਂ ਉਹਦੇ ਉਸ ਦਿਨ ਹੀ ਵਿਰੁੱਧ ਹੋ ਜਾਂਦਾ। ਉਹ ਤਾਂ ਮੈਂ ਦੱਸੀ ਸੀ ਗੱਲ, ਹੌਲਦਾਰ ਨੂੰ ਵੀ ਦੱਸੀ ਸੀ ਵੀ ਨਾ ਦੁਸ਼ਮਣ ਤਾਂ ਆਪਾਂ ਜੀ ਤਾਂ ਰੌਲਾ ਨਹੀਂ ਮੇਰਦੇ, ਇੱਕ ਪਾਸੇ ਫੈਸਲਾ ਸਹੀ ਹੋ ਜਾਂਦਾ ਦੂਜਾ ਨਾਲ ਦਿਆਂ ਦੁਸ਼ਮਣ ਬਣ ਜਾਂਦਾ ਜੀ ਮੇਰਾ ਇਹ ਕਰਤਾ। ਬਿਲਕੁਲ ਜੀ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਬਾਕੀ ਡੋਂਟ ਵੈਰੀ ਤੁਸੀਂ, ਮੈਂ ਵੀ ਥੋੜ੍ਹੀ ਜਿਹਾ ਮੀਟਿੰਗ ਆ ਮੇਰੀ SHO ਸਾਹਿਬ ਨਾਲ ਅਤੇ ਮੈਂ ਜ਼ਰੂਰ ਜੀ ਜ਼ਰੂਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਜੀ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਤੁਸੀਂ ਸਰਪੰਚ ਦੇ ਘਰ ਜਾ ਜਾਂਦੇ, ਦੁਸ਼ਮਣੀ ਆਪਣੀ ਜਗ੍ਹਾ ਪਰ ਇੱਕ ਇਨਸਾਨੀਅਤ ਤੌਰ 'ਤੇ ਤੁਸੀਂ ਉੱਥੇ ਜਾ ਆਓ। ਉਹ ਤਾਂ ਠੀਕ ਆ ਬੁਲਬੁਲ, ਤੇਰੀ ਗੱਲ ਸਹੀ ਆ ਪਰ ਮੇਰਾ ਨਹੀਂ ਜੀ ਕਰਦਾ ਯਾਰ ਜਾਣ। ਮੈਂ ਮੰਨਦੀ ਹਾਂ ਜੀ ਤੁਹਾਡਾ ਦਿਲ ਨਹੀਂ ਮੰਨ ਰਿਹਾ, ਪਰ ਇਹ ਤਾਂ ਹੁਣ ਦੁਖਦ ਦੀ ਘੜੀ ਕਿਸੇ 'ਤੇ ਵੀ ਆ ਸਕਦੀ ਹੈ, ਐਵੇਂ ਨਹੀਂ ਕਰਿਆ ਕਰਦੇ, ਤੁਸੀਂ ਜਾ ਆਓ। ਹਾਂ ਤੇਰੀ ਗੱਲ ਸਿਆਣੀ ਆ, ਉਹ ਖੁਸ਼ੀ 'ਚ ਬੰਦਾ ਨਾ ਜਾਵੇ ਦੁੱਖ 'ਚ ਜਾਣਾ ਚਾਹੀਦਾ ਬੰਦੇ ਨੂੰ। ਹਾਂਜੀ ਹੋਰ ਕੀ ਆ, ਮਨ ਹੌਲਾ ਹੋ ਜਾਂਦਾ ਇੰਨੇ ਨਾਲ, ਅਗਲੇ ਨੂੰ ਐਂ ਤਾਂ ਹੋ ਜੂਗਾ ਵੀ ਚੱਲ ਮੇਰਾ ਦੁਸ਼ਮਣ ਸੀ ਫਿਰ ਵੀ ਆਖਿਰਕਾਰ ਦੁੱਖ ਦੀ ਘੜੀ 'ਚ ਮੇਰੇ ਨਾਲ ਖੜਿਆ। ਚੰਨੀ ਪ੍ਰਧਾਨ ਜੀ ਆਏ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ,
ਹੋ ਠੀਕ ਹੋ? ਹਾਂ ਠੀਕ ਹੈ ਬਿਕਰਾ, ਤੂੰ ਸੁਣਾ? ਠੀਕ ਹੈ, ਆਪਾਂ ਫਿਰ ਚੱਲ ਕੇ ਆਈਏ ਹੁਣ। ਬਿਕਰਾ ਤੂੰ ਜਾ ਆਉਂਦਾ ਯਾਰ। ਮੈਂ ਜਾ ਤਾਂ ਆਉਂਦਾ ਚੰਨੀ ਪ੍ਰਧਾਨ ਜੀ, ਪਰ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਮੈਂ ਇਕੱਲਾ ਕਿਵੇਂ ਜਾਵਾਂ ਉਹਨਾਂ ਦੇ ਅੰਦਰ, ਬਹੁਤ ਮੈਨੂੰ ਝਿਜਕ ਜਿਹੀ ਆਉਂਦੀ ਹੈ। ਅਤੇ ਗੱਲ ਇਹ ਸੀ ਵੀ ਜੇ ਆਪਾਂ ਦੋਨੇ ਜਾਣੇ ਚੱਲੇ ਜਾਈਏ ਤਾਂ ਥੋੜ੍ਹਾ ਜਿਹਾ ਸੌਖਾ ਜਾਵੜਾਂਗੇ, ਨਾਲੇ ਗੱਲਾਂ ਬਾਤਾਂ ਕਰ ਆਵਾਂਗੇ। ਸਹੀ ਗੱਲ ਹੈ ਬਾਈ ਜੀ, ਮੈਂ ਵੀ ਇਹਨਾਂ ਨੂੰ ਇਹੀ ਸਮਝਾ ਰਹੀ ਸੀ ਵੀ ਤੁਹਾਨੂੰ ਜਾਣਾ ਚਾਹੀਦਾ, ਤੁਸੀਂ ਉਹ ਸਮਝਾਓ। ਹਾਂ ਜਾਣਾ ਚਾਹੀਦਾ, ਤੇ ਤੁਸੀਂ ਜਾ ਕਿਉਂ ਨਹੀਂ ਰਹੇ? ਚੱਲ ਠੀਕ ਹੈ ਬਿਕਰਾ, ਚੱਲ ਚੱਲੀਏ। ਹਾਂ ਜੇ ਆਪਾਂ ਨਾ ਗਏ ਨਾ ਚੰਨੀ ਪ੍ਰਧਾਨ, ਨਹੀਂ ਤਾਂ ਲੋਕ ਆਪਣੇ ਤੇ ਸ਼ੱਕ ਕਰਨਗੇ ਵੀ ਕਿਤੇ ਕਾਤਲ ਇਹਨਾਂ ਨੇ ਨਾ ਕੀਤਾ ਹੋਵੇ। ਉਹ ਤਾਂ ਠੀਕ ਆ, ਆਪਾਂ ਤਾਂ ਕੀਤੇ ਹੀ ਨਹੀਂ, ਤੈਨੂੰ ਪਤਾ ਹੀ ਆ। ਚੱਲ ਠੀਕ ਹੈ, ਚੱਲ ਚੱਲੀ, ਬਾਰੇ ਗੱਲਾਂ ਛੇੜਨ ਦੀ ਲੋੜ ਹੀ ਨਹੀਂ। ਠੀਕ ਹੈ, ਚੱਲ ਠੀਕ ਹੈ, ਬੋਲੋ ਠੀਕ ਹੈ, ਖਾਣਾ ਰੋਟੀ ਵਿੱਚ ਬਹੁਤੀਆਂ ਗੱਲਾਂ ਨਾ ਕਰਿਓ, ਟਾਈਮ ਸਿਰ ਆ ਜਿਓ। ਚੱਲ ਠੀਕ ਆ। ਹਾਂ ਪ੍ਰਧਾਨ ਜੀ, ਵੈਸੇ ਤਾਂ ਦੁੱਖ ਦੀ ਗੱਲ ਹੈ, ਫਿਰ ਵੀ ਆਪਾਂ ਕੀ ਕਹਾਂਗੇ ਉਹਨੂੰ ਮਾੜਾ ਮੋਟਾ ਚਰਨੇ ਨੂੰ। ਉਹ ਕਹਿਣਾ ਕੀ ਇਹਦਾ, ਦੁੱਖ ਰੋਣਾ ਨਾ ਆਵੇ ਨਾ, ਤੇ ਰੋਣ ਵਾਲਾ ਮੂੰਹ ਬਣਾ ਲਈਏ, ਉਹ ਗੱਲ ਇੱਥੇ ਕਰਨੀ ਬਸ। ਸਹੀ ਗੱਲ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ ਜੀ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ? ਠੀਕ ਹੈ ਸਿਹਤ ਜੀ? ਠੀਕ ਹੈ ਵਧੀਆ, ਤੁਸੀਂ ਦੱਸੋ ਆਪਦਾ? ਠੀਕ ਹੈ। ਉਹ ਸਰਪੰਚ ਆ ਹੋਇਆ ਤਾਂ ਮਾੜਾ ਹੀ ਬਹੁਤ ਹੋਇਆ, ਬਹੁਤ ਗਲਤ ਕੰਮ ਹੋਇਆ। ਚਲੋ ਕੋਈ, ਆਪਣਾ ਕਹਿਣਾ ਜਿਹਨੇ ਕਰਿਆ ਭਾਈ, ਕੁਛ ਨਹੀਂ ਕਹਿ ਸਕਦੇ, ਕਹਿ ਦਿੰਦੇ ਆ। ਮੈਂ ਤਾਂ ਇਹੀ ਗੱਲ ਕਹੂੰ, ਜਿਹਨੇ ਮਾਰਿਆ ਮਾਰਨ ਵਾਲਾ ਵੀ ਭਲੀ ਹੋਵੇ ਬਸ। ਇਹ ਤਾਂ ਤੇਰੀ ਗੱਲ ਵੱਡੀ ਹੈ ਸਰਪੰਚ ਸਾਹਿਬ, ਮਾਰਨ ਵਾਲੇ ਦਾ ਵੀ ਭਲੇ ਹੋਵੇ, ਪਰ ਐਂ ਵੀ ਹੋ ਬਹੁਤ ਮਾੜੀ ਗੱਲ ਹੈ। ਜਿਹੜਾ ਮਾੜਿਆ ਆਪਾਂ ਕਿਹੜਾ ਕਿਸੇ ਦਾ ਮਾੜਾ ਕਰਿਆ ਸੀ, ਕਿਤੇ ਜੇ ਕੋਈ ਬਦਲਾ ਹੀ ਲੈਣਾ ਸਿੱਧਾ ਮੇਰੇ ਮਾਰ ਦਾ, ਮੇਰੇ ਨਾਲ ਰੌਲਾ ਸੀਗਾ, ਉਹਦੇ ਤਾਂ ਬੇਕਸੂਰ ਮਾਰੀ ਗਈ, ਉਹ ਤਾਂ ਕੀ ਕਸੂਰ ਸੀ ਇਹਦੇ 'ਚ? ਬਸ ਇਹ ਕੋਈ ਕਰਮਾਂ ਦੀ ਗੱਲ ਹੁੰਦੀ ਹੈ ਕਰਨਾ ਸਿਆ, ਇਹ ਤਾਂ ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀ ਰਹੇ, ਮੈਂ ਤਾਂ ਨਹੀਂ ਕਿਸੇ ਨੇ ਕਿਹਾ, ਇਹ ਤਾਂ ਉਹਨਾਂ ਦੀ ਵਾਰੀ ਸੀ, ਤੇਰੇ ਕਿਵੇਂ ਗੋਲੀ ਮਾਰ ਦੇ? ਮੇਰੇ ਜਦੋਂ ਬਣਕ ਤਾਂ ਮੇਰੇ ਵਾਸਤੇ ਆਈ ਸੀ, ਤਾਂ ਦੱਸੀ ਜਾਣਾ ਤੈਨੂੰ ਗੱਲ, ਮੈਂ ਤਾਂ ਕੁਦਰਤੀ ਹਿੱਟ ਆ ਗਈ ਮੇਰੇ ਝਾਕਿਆਂ ਪਰੇ ਤਾਂ ਲੱਗ ਗਿਆ, ਅਤੇ ਗੋਲੀ ਜਾ ਕੇ ਉਹਦੇ ਵੱਜ, ਮਾਰਨਾ ਤਾਂ ਮੈਨੂੰ ਹੀ ਸੀਗਾ, ਕਿਤੇ ਇੱਕ ਬਹਾਨਾ ਬਣ ਗਿਆ ਬਾਅਦ 'ਚ। ਅਤੇ ਫਿਰ ਉਹ ਬੰਦੇ ਮੌਕੇ 'ਤੇ ਫੜੇ ਨਹੀਂ ਗਏ? ਮੈਨੂੰ ਤਾਂ ਪਤਾ ਹੀ ਲੱਗਿਆ ਕੀ ਹੋ ਗਿਆ, ਮੈਨੂੰ ਤਾਂ ਇਹਦਾ ਪੜਾਕਾ ਜਿਹਾ ਪਿਆ ਹੁੰਦਾ, ਆਪਾਂ ਨੂੰ ਵੀ ਪਤਾ ਸੀ ਵੀ ਆਹ ਗੱਲ ਬਣ ਚੁੱਕੀ, ਅਤੇ ਪੜਾਕਾ ਜਿਹਾ ਬਣਿਆ, ਮੈਂ ਅੰਗੂਰੀ ਚੱਕ ਕੇ ਬੰਦਾ ਜ਼ਰੂਰ ਭੱਜਿਆ, ਅਤੇ ਦੇਖਿਆ ਗਾ ਜੇ ਭੱਜਣ ਦਾ ਮੂੰਹ ਬੰਨੇ ਵੇ ਸ਼ਰਮਾਲ ਗਿਆ, ਸਭ ਦੇਖਿਆ ਮੈਂ, ਜੇ ਮੈਂ ਤਾਂ ਉਹਦੇ 'ਚ ਉਲਝ ਗਿਆ, ਜੇ ਮੈਂ ਉੱਧਰ ਨੂੰ ਭੱਜਦਾ ਮੌਕੇ 'ਤੇ ਤਾਂ ਔਖਾ ਹੋ ਜਾਂਦਾ। ਪਛਾਣ ਆਈਗੀ ਉਹ ਤੈਨੂੰ ਮਾੜੀ ਮੋਟੀ? ਐਂ ਤਾਂ ਚੱਲ ਕੋਈ ਨਹੀਂ, ਹੁਣ ਪਛਾਣ ਤਾਂ ਮਾੜੀ ਮੋਟੀ ਤਾਂ ਹੈਗੀ, ਇੰਨਾ ਕੁ ਤਾਂ ਪਤਾ ਹੀ ਆ, ਬੰਦਾ ਤਾਂ ਮੈਂ ਦੇਖ ਕੇ ਪਛਾਣ ਲਊ, ਚਾਲ ਤੌਰ 'ਤੇ ਮੈਂ ਬੰਦੇ ਨੂੰ ਪਛਾਣ ਸਕਦਾ, ਇੰਨਾ ਕੁ ਤਾਂ ਜਿਹੜੀ ਉਦੋਂ ਮੌਕੇ 'ਤੇ ਨਿਕਲ ਗਏ ਉਹ। ਹਾਂ ਜੇ ਮੈਂ ਮਗਰ ਭੱਜਣ ਦਾ ਫੜਿਆ ਜਾਂਦਾ ਬੰਦਾ, ਗੱਲ ਕਰ ਮੈਂ ਐਂ ਰਹਿ ਗਿਆ ਵੀ ਜੇ ਮੈਂ ਉੱਧਰ ਭੱਜ ਲਏ ਇਹ ਮਰ ਜਾਊ, ਕੀ ਬਚਦੇ, ਪਰ ਰੱਬ ਨੂੰ ਨਹੀਂ ਮਨਜ਼ੂਰ ਸੀ। ਹੁਣ ਕਿੱਥੇ ਜੇ ਖੜੀ ਹੈ ਜੀ ਗੱਲ? ਫਿਰ ਦੇਖੋ ਇਨਕੁਆਇਰੀ ਚੱਲੀ ਜਾਂਦੀ ਆ, ਵੱਡੀ ਮੈਡਮ ਆਈ ਆ ਬਾਹਰੋਂ ਕੋਈ। ਅੱਛਾ। ਹਾਂ ਪਹਿਲਾਂ ਪੁਲਿਸ ਵਾਲੇ ਕੋਈ ਰਾਹ ਨਹੀਂ ਪਾਉਂਦੇ ਸੀਗੇ, ਉਹਨੇ ਕਿਹਾ ਕਹਿੰਦੀ ਇੱਕ ਦੋ ਦਿਨਾਂ 'ਚ ਮੈਂ ਗੱਲ ਫੈਲਣ ਕਰ ਦੇਣੀ ਹੈ, ਤਾਂ ਹੁਣ ਦੂਰ ਉਹ ਬੁਲਾਈ ਆ, ਹੁਣ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਹਿੰਦੀ ਮੈਂ ਕਰਕੇ ਜਾਊਂਗੀ। ਕੋਈ ਨਾ, ਸਿਫਾਰਸ਼ ਵੀ ਪਾ ਲਏ ਮਾੜੀ ਮੋਟੀ ਵੀ ਸਾਡੇ ਪਿੰਡ ਦਾ ਸਰਪੰਚ ਹੋ ਗਿਆ, ਉਹਦੀ ਘਰਵਾਲੀ ਮਰ ਗਈ ਵੀ ਕਤਲ ਹੋਇਆ, ਵੀ ਪੁਲਿਸ ਵਾਲਿਆਂ ਨੂੰ ਕਹਾਂਗੇ ਆਪਾਂ, ਠੀਕ ਹੈ ਬਿਕਰਾ? ਇਹੀ ਗੱਲ ਚੱਲ ਕੇ ਆਵਾਂ ਤੁਹਾਨੂੰ ਵੀ ਜਿਹੜੀ ਕੋਈ ਸਾਡੇ ਤੱਕ ਲੋੜ ਹੋਈ ਤਾਂ ਕੋਈ ਗੱਲ ਨਹੀਂ, ਬੈਠੇ ਨੇ ਪ੍ਰਧਾਨ ਜੀ, ਜਿਹੋ ਜਿਹੀ ਕੋਈ ਗੱਲ ਹੋਈ ਦੱਸ ਦਿਓ, ਮਦਦ ਕਰਵਾ ਦਿਆਂਗੇ ਕਹਿ ਕੇ। ਇੰਨੀ ਬਹੁਤਾ ਜਿਹੜਾ ਤੁਸੀਂ ਦੁੱਖ ਸੁੱਖ ਸਭ ਮੇਰੇ ਕੋਲ ਹਾਜ਼ਰ ਹੋਏ ਹੋ। ਇੰਨੇ ਕਿਉਂ ਬਹੁਤ ਹੈ ਜੀ, ਕੋਈ ਗੱਲ ਦੀ ਜਿੱਥੇ ਵੀ ਤੈਨੂੰ ਲੋੜ ਪਈ ਹੈਗਾ ਪ੍ਰਧਾਨ ਜੀ, ਬਾਕੀ ਸਿਰੇ ਅਸੀਂ ਖੜੇ ਹਾਂ, ਤੂੰ ਸਾਨੂੰ ਕਹੀਂ ਤਾਂ ਸਹੀ, ਜਿਹੜੀ ਕੋਈ ਕੰਮ ਦੀ ਲੋੜ ਹੋਈ ਅਸੀਂ ਤੇਰੇ ਨਾਲ ਖੜਾਂਗੇ ਮੋਢੇ ਨਾਲ ਮੋਢਾ ਲਾ ਕੇ। ਕੋਈ ਗੱਲ ਨਹੀਂ ਵਿਕਰ ਸਿਆ, ਠੀਕ ਹੈ ਜੀ, ਜੇ ਕੋਈ ਇਹੀ ਗੱਲ ਹੋਈ ਸਾਨੂੰ ਜ਼ਰੂਰ ਦੱਸੋ। ਨਾ ਨਾ ਕੋਈ ਗੱਲ ਨਹੀਂ, ਤੁਸੀਂ ਪਿੰਡ ਦੇ ਬੰਦੇ ਹੋ, ਇਹੀ ਤਾਂ ਹੈ ਵੀ ਤੇਰੇ ਨਾਲ ਬਹੁਤ ਮਾੜੀ ਗੱਲ ਹੋ ਗਈ, ਕੋਈ ਗੱਲ ਨਹੀਂ ਅਸੀਂ ਤੇਰੇ ਨਾਲ ਖੜੇ ਹਾਂ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਚੱਲੀਏ ਜੀ। ਚੰਗਾ ਜੀ, ਠੀਕ ਹੈ, ਠੀਕ ਹੈ, ਧੰਨਵਾਦ।
ਮੈਨੂੰ ਪਤਾ ਹੀ ਆ, ਇੱਕ ਵਾਰੀ ਮੈਨੂੰ ਪਤਾ ਲੱਗ ਜਾਂਦੇ ਕਤਲ ਕਿਹਨੇ ਕੀਤਾ। ਜੇ ਨਾ ਗਲਤ ਰੱਸੇ ਪਾ ਪਾ ਕਢੇ ਸੀ ਨਾ ਸਾਰੇ ਟੱਬਰ ਨੂੰ, ਤਾਂ ਮੈਨੂੰ ਵੀ ਚਾਨਾ ਸਰਪੰਚ ਕਿਹੜਾ ਕਹੂਗਾ। ਕੋਈ ਨਹੀਂ, ਕਰ ਲਓ ਟਿੱਚਰਾਂ ਜਿਹੜੀਆਂ ਹੁੰਦੀਆਂ ਸਾਥੋਂ, ਉਹ ਤਾਂ ਮਨ ਨਾਲ ਹੀ ਮਰ ਗਏ, ਪਰ ਬਦਲਾ ਲੈ ਕੇ ਛੱਡੂੰਗਾ। ਆ ਵਿਕਰ ਬਾਇਆ, ਬਸ ਹੁਣ ਚੱਲਦੇ ਆ ਪ੍ਰਧਾਨ ਜੀ। ਚਾਹ ਪੀ ਜਾਂਦਾ ਨਹੀਂ, ਚਾਹ ਭਾਈ ਜੀ ਚਾਹ ਬਣਾ ਦਿੰਨੀ ਆ, ਪੀ ਕੇ ਜਾਇਓ। ਧੰਨਵਾਦ ਆ ਤੁਹਾਡਾ, ਤੇ ਮੈਂ ਨਾ ਇੱਕ ਦੋ ਕੰਮ ਜਾਣਾ ਸੀਗਾ, ਵੈਸੇ ਤਾਂ ਐ ਵੀ ਮੈਨੂੰ ਉਧਰ ਕਾਲੀ ਆ ਥੋੜੀ ਜੀ, ਕੋਈ ਗੱਲ ਨਹੀਂ, ਕਰ ਕੰਮ, ਚਾਹ ਤਾਂ ਪੀਂਦੇ ਰਹਿੰਦੇ ਆ ਆਪਾਂ। ਬਸ ਠੀਕ, ਬਸ ਠੀਕ ਹੈ, ਚੰਗਾ ਫਿਰ। ਤੇ ਬਾਕੀ ਉਹ ਜ਼ਮੀਨ ਵਾਲਾ ਕਰ ਲਿਓ ਜਿਵੇਂ ਹਿਸਾਬ ਚ ਆਇਆ, ਉਹ ਕਰਦੇ ਆ ਹੱਲ। ਠੀਕ, ਬਾਅਦ ਮੈਂ ਨਿਬੜ ਜਾਂਦੇ ਤਾਂ ਮਾੜਾ ਜਿਹਾ ਸਰਪੰਚ ਜਿਹੜਾ, ਉਹ ਤਾਂ ਹੈ, ਉਹ ਕਰਦਾ ਮੈਂ ਥਾਣੇਦਾਰ ਨੂੰ ਕਹਿਣਾ ਅੰਤਰ। ਠੀਕ ਹੈ, ਚੰਗਾ ਜੀ, ਕਰ ਲਓ ਰਾਮ। ਆ ਬਹਿ ਆ। ਕੀ ਕਹਿੰਦੇ ਉਧਰ? ਕਹਿਣਾ ਕੀ ਵਿਚਾਰਾ, ਦੁਖੀ ਹੈ, ਕਹਿੰਦਾ ਤੁਸੀਂ ਦੁੱਖ ਚ ਆਏ ਤੁਸੀਂ, ਧੰਨਵਾਦ ਤੁਹਾਡਾ। ਤੇ ਕਹਿੰਦਾ ਯਾਰ ਬੰਦਾ ਪਛਾਣ ਲਿਆ ਸੀ, ਕਹਿੰਦਾ ਮੈਂ ਚਾਲ ਤੋਂ ਪਛਾਣਿਆ, ਮੂੰਹ ਨੀ ਪਛਾਣਿਆ ਗਿਆ, ਮੂੰਹ ਤੋਂ, ਮੂੰਹ ਤਾਂ ਬੰਨਿਆ ਹੋਇਆ ਸੀ ਬੰਦੇ ਦਾ, ਕਹਿੰਦਾ। ਅੱਛਾ, ਹਾਂ ਕਹਿੰਦਾ ਮਾਰਨ ਤਾਂ ਮੈਨੂੰ ਆਏ ਸੀ, ਉਹ ਮਾਰਨ ਵੀ ਤੈਨੂੰ ਹੀ ਆਏ ਆ, ਬੰਦਾ ਉਹਦੇ ਨਾਲ ਕੀ ਦੁਸ਼ਮਣੀ ਸੀ, ਦੁਸ਼ਮਣੀ ਤੇਰੇ ਨਾਲ ਵੀ ਪੰਗੇ ਲੈਂਦਾ ਰਹਿਣਾ 24 ਘੰਟੇ ਤੋਂ, ਕਾਗਜ਼ ਜੀ ਮਰਵਾ ਕੇ ਰੱਖਦੇ ਤੂੰ। ਹਾਏ ਮੈਂ ਮਰ ਜਾ, ਵਿਚਾਰੇ ਦੇ ਦਿਲ ਤੇ ਕੀ ਬੀਤਰੀ ਹੋਊਗੀ। ਕੋ ਬੀਤਣੀ ਕੀ ਆ, ਉਹ ਬੀਤੀ ਸਾਰਿਆਂ ਦੀ ਆ, ਘਰ ਦਾ ਤੁਸੀਂ ਪਤਾ ਨੀ ਕਿਉਂ ਨੀ ਦੁੱਖ ਸਮਝਦੇ ਕਿਸੇ ਦਾ, ਤੁਹਾਨੂੰ ਤਾਂ ਮਜ਼ਾਕ ਲੱਗਦੀ ਆ ਹਰੇਕ ਦੀ ਗੱਲਾਂ। ਉਹ ਘਰ ਦਾ ਕੁੱਤਾ ਮਰ ਜੇ ਨਾ, ਦੁੱਖ ਤੇ ਉਹਦਾ ਵੀ ਹੁੰਦਾ, ਤੇ ਘਰ ਵਾਲੀ ਮਰੀ ਆ, ਦੁੱਖ ਤੇ ਹੋਊਗਾ ਹੁਣ ਉਹਨੂੰ। ਹੋਰ ਚਾਹ, ਕੋਈ ਗੱਲ ਨੀ, ਤੂੰ ਚਾਹ ਬਣਾ ਯਾਰ ਥੋੜੀ ਜੀ। ਚਲੋ ਮੈਂ ਬਣਾ ਦਿੰਦੀ ਹਾਂ ਚਾਹ। ਮੇਰੇ ਤਾਂ ਕਿਵੇਂ ਕਰੀਏ, ਜ਼ਮੀਨ ਫੋਨ ਚੱਕਣੋਂ ਹਟ ਗਿਆ, ਕੋਈ ਗੜਬੜ ਲੱਗਦੀ ਆ, ਫੋਨ ਤਾਂ ਨੀ ਚੱਕਣਾ, ਚੱਕਣਾ ਚਾਹੀਦਾ, ਗੱਲ ਅੱਗੇ ਕਰਦਾ ਈ ਰੋਜ਼, ਲਾਉਣਾ ਫੋਨ ਰਵੀ ਨੂੰ। ਉਹ ਕਿਵੇਂ ਕਾਕਾ, ਉਹ ਫੋਨ ਚੱਕਣੋਂ ਹਟ ਗਿਆ? ਫੋਨ ਤਾਂ ਕਾਹਨੂੰ ਚੱਕਣੋਂ ਹਟ ਗਿਆ, ਜਿਹੜੀ ਗੱਲ ਤੂੰ ਭਾਲਦਾ ਹੁਣ ਉਹ ਹੋਣੀ ਨੀ ਨਾ। ਹੋਣੀ ਨੀ, ਤੇਰਾ ਮਤਲਬ ਕੀ ਆ? ਮਤਲਬ ਤਾਂ ਤੁਹਾਨੂੰ ਪਤਾ ਹੀ ਆ, ਹੁਣ ਕਰੋੜਾਂ ਦੀ ਜ਼ਮੀਨ ਆ, ਤੇ ਮੈਂ ਕਿਵੇਂ ਆਪਦੇ ਹੱਥੋਂ ਜਾਣ ਦੇ ਦੂੰ। ਲਾਲਚ ਆ ਗਿਆ ਹੈ? ਲਾਲਚ ਤਾਂ ਹੋ ਹੀ ਜਾਂਦਾ ਫਿਰ ਹੁਣ, ਦੇ ਲਾ ਪਛਤਾਏਗਾ ਵੇਰੇ ਨੂੰ। ਉਹਦਾ ਫਿਰ ਹੁਣ ਟਾਈਮ ਹੀ ਦੱਸੂ, ਪਛਤਾਉਣਾ ਮੈਨੂੰ ਕਿ ਤੈਨੂੰ? ਕੋਈ ਉਹ ਜਦੋਂ ਨਾ ਗਿੱਦੜ ਦੀ ਮੌਤ ਆਉਂਦੀ ਹੈ ਨਾ, ਤੇ ਸ਼ਹਿਰ ਵਾਨੂੰ ਭਜਦਾ, ਉਹ ਗੱਲ ਤੇਰੀ ਆ। ਪ੍ਰਧਾਨ ਨਾਲ ਉਹ ਦੁਸ਼ਮਣੀ ਤੈਨੂੰ ਮਹਿੰਗੀ ਪੈ ਜਾਊਗੀ। ਮੈਨੂੰ ਵੀ ਪਤਾ ਹੀ ਆ, ਤੂੰ ਵੀ ਵੋਟਾਂ ਲੈਣੀਆਂ, ਮੈਨੂੰ ਕਿੱਧਰ ਮਾਰ ਕੇ ਜਾਣਾ ਤੂੰ? ਉਹ ਵੋਟਾਂ ਵੋਟਾਂ ਦਾ ਭੁੱਲ ਜਾ, ਮੈਂ ਇਕੱਲਾ ਨਹੀਂ ਆ, ਮੈਂ ਰਾਜਨੀਤੀ ਖੇਡਦਾ, ਤੇਰੇ ਲੰਡੂ ਵਜੇ ਨਾ ਮੈਂ ਜੇਬ 'ਚ ਰੱਖਦਾ। ਕੋਈ ਗਾਣਾ ਬੱਚੂ, ਭੱਜ ਲਾ ਕਿੱਥੇ ਭੱਜਾਂਦਾ ਇੱਥੋਂ। ਉਹ ਦੇ ਲਾ, ਜੇ 12 ਘੰਟੇ ਦਿੱਤੇ ਤੈਨੂੰ, ਜੇ 12 ਘੰਟੇ 'ਤੇ 1 ਮਿੰਟ ਵੀ ਉੱਤੋਂ ਦੀ ਹੋ ਗਿਆ ਤਾਂ ਪ੍ਰਧਾਨ ਨਾ ਕਹੀ ਮੈਨੂੰ। ਉਦੋਂ 12 ਘੰਟੇ ਛੱਡ, ਤੈਨੂੰ 24 ਦਿੱਤੇ, ਤੈਨੂੰ ਖੁੱਲ੍ਹਾ ਟਾਈਮ ਆ, ਜਦੋਂ ਮਰਜ਼ੀ ਜਦੋਂ ਤੇਰਾ ਜੀ ਕੀਤਾ ਉਦੋਂ ਆ। ਤੇਰੀ ਮੌਤ ਪੱਕੀ ਹੈ ਪ੍ਰਧਾਨ, ਮਾਰਨ ਦੀਆਂ ਗੱਲਾਂ ਛੱਡ, ਤੂੰ ਮੈਨੂੰ ਹੱਥ ਹੀ ਲਾ ਜੀ, ਤੈਨੂੰ ਮੈਂ ਦੇਖੂ ਕੋਈ ਨਾ। ਤੂੰ ਤਾਂ ਫੋਨ ਰੱਖਦਾ ਨੀ, ਚੱਲ ਮੈਂ ਹੀ ਰੱਖ ਦਿੰਦਾ, ਠੀਕ ਆ, ਫਿਰ ਗੱਲ ਕਰਦਾ ਕੋਈ ਨਾ, ਹੁਣ ਮਿਲ ਕੇ ਹੋਊ ਜਿਹੜੀ ਗੱਲ ਹੋਊ, ਆ ਜੀ ਜਦੋਂ ਮਰਜ਼ੀ। ਦਿਮਾਗ ਖਰਾਬ ਕਰਤਾ ਓਏ, ਹੁਣ ਕਿਵੇਂ ਕੀਤਾ ਜਾਵੇ ਇਹਦਾ, ਇਹਦਾ ਤਾਂ ਹੱਲ ਕਰਨਾ ਪਊ ਸਾਲੇ ਦਾ, ਇਹ ਤਾਂ ਬਦਲ ਗਿਆ, ਉਹੀ ਗੱਲ ਹੋ ਗਈ ਬੋਲ ਬੋਲ ਦੀ। ਸਭ ਵਿਕਰ ਨੂੰ ਬੁਲਾ। ਹੈਲੋ, ਉਹ ਕਿੱਥੇ ਵਿਕਰਾ?
ਓ 2 ਮਿੰਟਾਂ ਆਇਆ ਮੇਰੇ ਕੋਲ ਆ ਜਾ ਕੰਮ ਆ ਜ਼ਰੂਰੀ ਆ ਜਾ ਚੱਕ ਕਿਹਦਾ ਫੋਨ ਸੀ ਫੋਨ ਤਾਂ ਤੈਨੂੰ ਮੈਂ ਦੱਸ ਦਿੰਦਾ ਤੂੰ ਕਿੱਧਰ ਫਿਰਦੀ ਰਹਿੰਦੀ ਹਲ ਹਲ ਕਰਦੀ ਕਿਉਂ ਦਿਲ ਨਹੀਂ ਲੱਗਦਾ ਉਹ ਮੈਂ ਤਾਂ ਮਾਸੀ ਕੇ ਗਈ ਸੀਗੀ ਉਹਨਾਂ ਦੇ ਭਾਂਡੇ ਜੇ ਆਏ ਪਏ ਸੀ ਮੈਂ ਚਲ ਫੜਾਇਆ ਵਾਂ ਅੱਛਾ ਮੈਂ ਇੱਥੇ ਇਕੱਲਾ ਕੰਦਾ ਨਾ ਗੱਲਾਂ ਕਰੀ ਜਾਵਾਂ ਫਿਰ ਚੱਲ ਚੰਗਾ ਦੱਸ ਕੀ ਗੱਲਾਂ ਕਰਨੀਆਂ ਗੱਲਾਂ ਤੈਨੂੰ ਪਤਾ ਹੀ ਆ ਹੁਣ ਕੀ ਪਤਾ ਮੈਨੂੰ ਹੁਣ ਆਪਣੇ ਘਰ ਨੂੰ ਕਿੰਨੇ ਦਿਨ ਹੋ ਗਏ ਕਹੇ ਜੀ ਤੁਸੀਂ ਵੀ ਹਲੇ ਵੀ ਦੇਣ ਕੀ ਚੰਨੀ ਦਾ ਫੋਨ ਕੀ ਕਹਿੰਦਾ ਉਹ ਕਹਿੰਦਾ ਭੜੀ ਮਾਨਸੀ ਨਾਲ ਜ਼ਮੀਨ ਨਾ ਲਵਾ ਦਿਓ ਕਹਿੰਦਾ ਨਹੀਂ ਅੰਜਾਮ ਬੁਰਾ ਹੋਊਗਾ ਮੈਂ ਕਿਹਾ ਕੋਈ ਚੱਕਰ ਨਹੀਂ ਦੇਖ ਲਾਂਗੀ ਅੱਛਾ ਉਹ ਤੈਨੂੰ ਵੀ ਫੋਨ ਲਾਉਣ ਲੱਗ ਗਿਆ ਹੁਣ ਮੈਨੂੰ ਲੱਗਦਾ ਨਾ ਉਹਦਾ ਅੰਤ ਆਇਆ ਹੋਇਆ ਹੋਰ ਕੁਛ ਨਹੀਂ ਉਹਦੀ ਮੂੰਹ ਤੇ ਵਾਜਾ ਮਾਰਦੀ ਮੇਰਾ ਮੂਰੇ ਤਾਂ ਤੈਨੂੰ ਕੰਧਾ ਨਹੀਂ ਮਾਰੀ ਜਾਉ ਸਹੀ ਗੱਲ ਆ ਬੀਪੀ ਲੋ ਕਰ ਦੂੰ ਮਹਾ ਮਾਰ ਮਾਰ ਲਾ ਆਪਣੇ ਬਹੁਤ ਵਧੀਆ ਕੀਤਾ ਤੇ ਤਾਂ ਮੇਰੀ ਰੂਹ ਖੁਸ਼ ਕਰਤੀ ਡਰਨਾ ਨਹੀਂ ਹੈਗਾ ਤਾਂ ਜਮੀ ਵੀ ਮੈਂ ਕਿਉਂ ਡਰੂੰਗਾ ਤੁਹਾਨੂੰ ਪਊਏ ਏਡਾ ਬੰਦਾ ਉਹ ਸਹੀ ਗੱਲ ਡਰਾਉਂਦਾ ਮੈਨੂੰ ਆ ਹਾਂ ਤੂੰ ਨਾਤੀ ਨਹੀਂ ਹੈ ਤੱਕ ਕੀ ਆ ਮੈਂ ਤਾਂ ਨਾ ਮਹੀਨੇ ਬਾਅਦ ਨਹਾਉਣੀ ਹੁੰਦੀ ਆ ਦੇਖ ਲਓ ਹੁਣ ਮੇਰੇ ਨਾਲ ਰਹਿਣਾ ਕਿ ਨਹੀਂ ਰਹਿਣਾ ਤਾਂ ਹੀ ਸਮੈਲ ਹੀ ਆਈ ਜਾਂਦੀ ਆ ਮੈਂ ਵੀ ਆਖੀ ਆਵਾਂ ਤੁਹਾਡੇ ਸਾਹਮਣੇ ਤਾਂ ਮੈਂ ਨਹਾ ਕੇ ਗਈ ਆ ਤੁਹਾਡੀ ਵੀ ਨਾ ਮਜ਼ਾਕ ਕਰਨ ਦੀ ਆਦਤ ਗਈ ਨਹੀਂ ਹੈਗੀ ਮੈਂ ਤਾਂ ਛੇੜ ਕੇ ਦੇਖਦਾ ਸੀ ਵੀ ਕਹਿੰਦੀ ਕੀ ਆ ਕੁਛ ਜ਼ਿਆਦਾ ਨਹੀਂ ਛੇੜਨ ਲੱਗੇ ਮੈਨੂੰ ਛੇੜਨੀ ਆ ਹੁਣ ਹੋਰ ਕੌਣ ਛੇੜੂ ਚੱਲ ਠੀਕ ਆ ਮੈਂ ਕੁਛ ਬਣਾਵਾਂ ਖਾਣ ਵਾਸਤੇ ਹੈਨਾ ਬਣਾ ਲਾ ਦੁਪਹਿਰ ਹੋਈ ਪਈ ਆ ਸਹੀ ਗੱਲ ਆ ਐਂ ਕਰਦੇ ਆਪਾਂ ਚੌਲ ਬਣਾਉਣੇ ਤੜਕੇ ਵਾਲੇ ਬਣਾ ਲਾ ਚੰਗਾ ਘੈਂਟ ਜੀ ਬਣਾਈ ਫਿਰ ਠੀਕ ਹੈ ਠੀਕ ਹੈ ਹਾਂ ਮੰਤਰੀ ਸਾਹਿਬ ਜੀ ਉਹ ਤੁਹਾਡਾ ਕੰਮ ਹੋ ਜੂਗਾ ਉਹ ਨਹੀਂ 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 ਜਨਾਬ ਜੀ ਹਾਂ ਤੁਹਾਡਾ ਕੰਮ ਹੈਗਾ ਬੰਦਾ ਮੇਰੇ ਕੋਲ ਉਹ ਫਿਕਰ ਹੀ ਨਾ ਕਰੋ ਹੈਗਾ ਹੈਗਾ ਹਾਂ ਬਾਬਾ ਇੱਕ ਮੌਕਾ ਦੇ ਦਿਓ ਮੈਨੂੰ ਬਸ ਹੋ ਗਿਆ ਉਹਦਾ ਕੰਮ ਬਸ ਠੀਕ ਆ ਓਕੇ ਠੀਕ ਹੈ ਠੀਕ ਲੈ ਬਾਈ ਆ ਚੱਕ ਆਹ ਚੱਕ ਪ੍ਰਧਾਨ ਜੀ ਮੈਂ ਕਦੇ ਚਲਾਇਆ ਨਹੀਂ ਇਹ ਉਹ ਚਲਾਉਣਾ ਥੋੜੀ ਹੈ ਡਰਾਉਣਾ ਹੈ ਅੱਛਾ ਫਿਰ ਘਰ ਵਾਲੇ ਨੂੰ ਅੱਛਾ ਫੋਕੇ ਡਰਾਉਣਾ ਹਾਂ ਠੀਕ ਹੈ ਖਾਲੀ ਹੈ ਖਾਲੀ ਹੈ ਹਾਂ ਫਿਰ ਕੋਈ ਗੱਲ ਨਹੀਂ ਆ ਫਿਰ ਤਾਂ ਫੜਾ ਦਿਓ ਹਾਂ ਠੀਕ ਹੈ ਬਸ ਘਰ ਨੂੰ ਧਮਕਾ ਕੇ ਆਹੀਂ ਬਸ ਇਹ ਕੰਮ ਕਰਦੇ ਬਸ ਤੂੰ ਠੀਕ ਹੈ ਜੀ ਆਉਣੇ ਲਈ ਤੇ ਜੇ ਤਾਂ ਠੀਕ ਹੈ ਨਹੀਂ ਤਾਂ ਫਿਰ ਇਹਦਾ ਘੋੜਾ ਦੱਬ ਵੀ ਦੇਈਂ ਠੀਕ ਹੈ ਖਾਲੀ ਆ ਡਰਾ ਦੇਈਂ ਮੈਂ ਘੋੜਾ ਦੱਬਦਾ ਮੈਂ ਦੱਬ ਦੇ ਠੀਕ ਹੈ ਪ੍ਰਧਾਨ ਜੀ ਫਿਰ ਤਾਂ ਫੋਕੇ ਫੈਰ ਨਹੀਂ ਸਰ ਜੂ ਨਾਲੇ ਸੱਪ ਮਾਰ ਜੂ ਨਾਲੇ ਸੋਟਾ ਰਹਿ ਜੂ ਠੀਕ ਹੈ ਤੇ ਹੁਣ ਮੈਂ ਚੱਲਿਆ ਚੱਲ ਜਾ ਠੀਕ ਹੈ ਹਾਂ ਹਾਂ ਮੈਂ ਤਾਂ ਬਹੁਤ ਖੁਸ਼ ਹਾਂ ਕੋਈ ਗੱਲ ਨਹੀਂ ਤੁਹਾਡਾ ਦਿਲ ਲੱਗ ਗਿਆ ਇੱਥੇ ਹਾਂ ਹਾਂ ਉਹਨਾਂ ਤੋਂ ਤਾਂ ਮੈਂ ਪਹਿਲਾਂ ਵੀ ਨਹੀਂ ਡਰਦੀ ਸੀ ਤੇ ਹੁਣ ਤਾਂ ਬਿਲਕੁਲ ਵੀ ਡਰ ਮੇਰਾ ਖਤਮ ਹੀ ਹੋ ਗਿਆ ਅੱਛਾ ਹੁਣ ਡਰਨ ਦੀ ਲੋੜ ਨਹੀਂ ਰੀਤ ਨੂੰ ਹੈ ਰੀਤ ਡਰਨ ਵਾਲੇ ਦਿਨ ਤਾਂ ਹੁਣ ਸਾਹਮਣੇ ਆ ਰਹੇ ਨੇ ਅੱਛਾ ਤੂੰ ਇਹਦੇ ਘਰ ਵਾਲਾ ਹੁਣ ਦੱਸੋ ਕਿਵੇਂ ਕਰਨਾ ਸੌਖੇ ਤਰੀਕੇ ਨਾਲ ਸਮਝ ਜਾਓਗੇ ਕਿ ਹੋਰ ਤਰੀਕੇ ਨਾਲ ਸਮਝਾ ਦਈਏ ਦੇਖ ਬਾਪੂ ਬੁੱਢੀ ਉਮਰੇ ਹੱਡ ਨਾ ਅੰਦਰ ਵਾਲੀ ਤੇਰੇ ਨਾਲ ਲੜਦਾ ਮੈਂ ਚੰਗਾ ਨਹੀਂ ਲੱਗਦਾ ਉਹ ਲੜਦੇ ਕਿਹਨੂੰ ਚੰਗੇ ਲੱਗਦੇ ਹੁੰਦੇ ਆ ਮੈਂ ਤਾਂ ਇਹੀ ਕਹਿਣ ਆਇਆ ਵੀ ਭਲਵਾਨ ਸਿੰਘ ਨਾਲ ਪ੍ਰਧਾਨ ਦੇ ਨਾਲ ਤੁਸੀਂ ਜ਼ਮੀਨ ਲਵਾ ਦਿਓ
ਬਾਪੂ ਮੈਂ ਤੈਨੂੰ ਭਲੀ ਮਾਨਸੀ ਨਾ ਕਹਿਣਾ, ਆਪਦਾ ਬੰਦੇ ਉਮਰੇ ਤੋਂ ਤੁਰ ਜਾ, ਬੁੱਢੀ ਉਮਰੇ ਟੁੱਟੇ ਨਾ ਹੱਡ ਜੋੜਦੇ ਨੀ ਹੁੰਦੇ। ਅੱਛਾ ਬੁੱਢੀ ਉਮਰਾਂ ਨਾ ਸਮਝ ਤੂੰ, ਤੇ ਨਾਲੇ ਐ ਮੈਂ ਤੁਰਨ ਵਾਲਾ ਨੀ ਜਦ ਤੱਕ ਤੁਸੀਂ ਕੋਈ ਗੱਲ ਨੀ ਦੱਸਦੇ, ਜਾਂ ਤਾਂ ਉਧਰਲੀ ਗੱਲ ਕਰ ਲਓ ਤੇ ਜਾਂ ਫਿਰ ਇਹ ਗੱਲ ਕਰ ਲਓ। ਮੈਨੂੰ ਤਾਂ ਕਹਿੰਦਾ ਸੀ ਖਾਲੀ ਹੈ, ਔਰ ਆਪਾਂ ਇਹ ਤਾਂ ਸੱਚ ਖਾਲੀ ਵੀ ਚੱਲ ਗਿਆ, ਹੁਣ ਕੀ ਕਰਾਂ, ਮਰ ਗਿਆ। ਨਿਕਲ ਚੱਲ, ਹਾਏ ਰੱਬਾ ਤੂੰ ਵੀ ਮੇਰਾ ਬੈਰੀ ਹੋ ਗਿਆ। ਰਵੀ ਉੱਠ ਖੜ, ਰਵੀ ਤੈਨੂੰ ਤਾਂ ਇਹਨਾਂ ਨੇ ਮਾਰਤਾ, ਤੇਰਾ ਬਦਲਾ ਹੁਣ ਮੈਂ ਲਊਂਗੀ। ਮੈਂ ਚੰਨੀ ਪ੍ਰਧਾਨ, ਚੰਨੀ ਪ੍ਰਧਾਨ ਜੀ ਕੀ ਹੋ ਗਿਆ ਤੁਸੀਂ, ਆਹ ਕੀ ਸਿਆਪਾ ਕਰਤਾ, ਇਹ ਤਾਂ ਸੱਚੀ ਮੁੱਚੀ ਚੱਲ ਗਿਆ। ਹਾਂ ਤੇ ਰੀਤ ਦੇ ਘਰ ਵਾਲਾ ਮੌਕੇ ਤੇ ਮਰ ਗਿਆ। ਉਹ ਸਾਵਾਸ਼ੇ ਹੈ, ਸਾਵਾਸ਼ੇ ਉਹ ਮੈਂ ਤੈਨੂੰ ਪਈ ਦਿੱਤੀ ਸੀ, ਉਹ ਫਿਰ ਜੇ ਤੂੰ ਖਾਲੀ ਨਾ ਕਹਿੰਦਾ ਤੈਨੂੰ ਨਾ ਚਲਾਉਣਾ ਨੀ ਸੀ ਇਹ। ਅੱਛਾ ਚੰਨੀ ਮੇਰੇ ਟੈਸਟ ਤੋਂ ਪਾਸ ਹੋ ਗਿਆ, ਪਰ ਤੂੰ ਮੇਰਾ ਕੰਮ ਬੜਾ ਸੌਖਾ ਕਰਤਾ। ਅੱਛਾ ਜੇ ਤੁਹਾਡਾ ਕੰਮ ਸੌਖਾ ਹੋਗਾ ਫਿਰ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਐਂ ਹੋਗਾ ਸੀ ਵੀ ਕਿਤੇ ਕੰਮ ਗਲਤ ਤਾਂ ਨਹੀਂ ਹੋਊਗਾ ਕਿਤੇ। ਉਹ ਕੋਈ ਗੱਲ ਨਹੀਂ, ਤੂੰ ਹੁਣ ਭੱਜ ਜਾ ਤੂੰ ਰਾਜਸਥਾਨ ਵਗ ਜਾ, ਤੈਨੂੰ ਪੈਸੇ ਮੈਂ ਦਿੰਦਾ। ਹਾਂ ਬਸ ਦੋ ਮਹੀਨੇ ਮੁੜੀ ਨਾ, ਤਾਂ ਠੀਕ ਹੈ, ਤੇਰੀ ਜ਼ਮਾਨਤ ਮੈਂ ਬਾਰੋ ਬਾਰ ਕਰਾ ਦੂੰਗਾ। ਠੀਕ ਹੈ, ਕੇਸ ਤੋਂ ਬਚਾ ਲਿਓ, ਹੁਣ ਬੰਦਾ ਤਾਂ ਮਰਨ ਵਾਲਾ ਮਰ ਗਿਆ। ਫਿਕਰੀ ਨਾ ਕਰ, ਮੈਂ ਕਦੇ ਚਿੜੀ ਨਹੀਂ ਸੀ ਮਾਰੀ, ਪਰ ਚੰਨੀ ਤੂੰ ਪਤਾ ਨਹੀਂ ਕਿਵੇਂ ਮੈਥੋਂ ਬੰਦਾ ਮਰਵਾ ਤਾ। ਤੂੰ ਕੋਈ ਗੱਲ ਟੈਨਸ਼ਨ ਨਾ ਲੈ, ਤੇ ਭੱਜ ਜਾ, ਫਿਰ ਮੈਨੂੰ ਖਰਚਾ ਖਰਚਾ ਦੇਣਾ। ਚਲ ਆਇਆ, ਆਇਆ ਫੋਨ ਕਰ ਦੇ ਜਿੱਥੇ ਮੈਂ ਪਹੁੰਚਣਾ, ਬਸ ਫੋਨ ਨਾ ਕਰੀ ਮੇਰੇ ਨੰਬਰ ਤੋਂ, ਤੈਨੂੰ ਮੈਂ ਹੋਰ ਮੇਰੇ ਉੱਥੇ ਬਾਈ ਜੀ ਉਹ ਮੋਬਾਈਲ ਤੋਂ ਨੰਬਰ ਕਰੀ, ਮੈਂ ਲੈ ਮੋਬਾਈਲ ਫੜਾਇਆ ਇਹਨੂੰ ਹੁਣ ਤੋੜ ਕੇ ਨਾ ਸੂਏ ਛੱਡਦੀ, ਬੰਦ ਕਰ ਲੈਣ ਬਸ। ਠੀਕ ਹੈ, ਸੂਏ ਛੱਡ ਜੀ ਇਹਨੂੰ ਬਸ। ਓਕੇ ਓਕੇ, ਮਾਫੀ ਕਰਨ ਨੂੰ ਜਾ ਕੇ ਨਾ ਤੂੰ ਦੱਸ ਦਿੱਤਾ ਰਿਹਾ ਸੀ, ਉਹਦੇ ਨੰਬਰ ਤੋਂ ਫੋਨ ਚੇਂਜ ਕਰੀ ਜਾ ਕੇ, ਮੈਂ ਹੋਰ ਮੇਰੇ ਨੰਬਰ ਤੇ ਫੋਨ ਨਹੀਂ ਆਉਣਾ ਚਾਹੀਦਾ। ਓਕੇ ਬੱਚਾ, ਠੀਕ ਹੈ ਜੀ, ਚਲੋ ਤੁਸੀਂ ਲੋੜ ਮੈਂ ਤੈਨੂੰ ਹੋਰ ਭੇਜ ਦੂੰਗਾ। ਬਸ ਠੀਕ ਹੈ, ਹੁਣ ਜ਼ਬਾਨ ਤੇ ਬਾਰੇ ਤੁਸੀਂ ਧਿਆਨ ਰੱਖਣਾ ਹੈ। ਓਏ ਆਹ ਸੌਫਾ ਕਰਤਾ ਕੰਮ ਮੇਰਾ।